सभी ना शुरू कर दे सभी ना त्याग दूंगा उसको मैं तो याद कर रखा है
Yesu de la
सभी जन प्रेयर में बनेंगे, प्रे करेंगे परमेश्वर के आगे। सभी जन अपने आंखों बंद करें, अपने हाथों को उठाएं। बाइबल में लिखा है जो परमेश्वर का लहू, जो मेमने का लहू, जिससे हम शैतान से शैतान के ऊपर जयवंत होते हैं। मैं ज्यादा उस लहू के लिए परमेश्वर का धन्यवाद करना शुरू करें आज के सुंदर समय के लिए, आज के दिन के लिए। धन्यवाद यीशु, सामर्थ्य पिता परमेश्वर, आपका धन्यवाद करते पिता आज के सुंदर समय के लिए। पिता तेरे वचन में लिखा तूने कहा जहां पे तू जाएगा मैं यहोवा परमेश्वर तेरे संग रहूंगा। वो तेरा आत्मा जो सामर्थ्य और अचंभे काम करने की सामर्थ्य रखने वाला तेरा आत्मा, वो हमारे बीच में हम विश्वास करते मेरे सामर्थ्य पिता। आज तू अचंभे कामों को करने जा रहा है, तू बड़े कामों को करने जा रहा है, क्योंकि बाइबल में लिखा है तूने कहा यहोवा के ऊपर भरोसा रखते वो नया बल प्राप्त करते जाएंगे। पिता हम जानते हैं आप अपने दास को नए सामर्थ्य नए अभिषेक से आज इस्तेमाल करने जा रहे हैं पिता, और हम प्रार्थना करते हैं हर शैतानी आत्मा को जो आपके लोगों को वर्शिप करने से रोकती है प्रभु यीशु मसीह के सामर्थ्य नाम में चली जाए पिता। और पिता तेरा लहू तेरा आत्मा इस पंडाल में कार्य करना शुरू करे मेरे सामर्थ्य पिता। धन्यवाद यीशु, में ज्यादा उस समय के लिए उसके लहू का धन्यवाद करना शुरू करें। बाइबल में लिखा उसका लहू जो हमारे पापों को माफ करता है, जो हमारे पापों को धोता है, उस लहू के लिए उसका धन्यवाद करना शुरू करें। बाइबल में लिखा प्रभु यीशु मसीह ने कहा कि मेरा लहू ये वो वाचा का लहू है जो तुम्हारे पापों के लिए बहाया जाता है, और प्रभु ने कहा वो रोटी जो मैं तुम्हें आज देता हूँ ये मेरा बदन है, और जो इसे खाएगा वो मेरे ऊपर, जो विश्वास करेगा जो इसे खाएगा वो मेरा चेला होगा, वो स्वर्ग राज्य में प्रवेश करेगा। जितने लोग तेरे भोज में शामिल होने जा रहे हैं उनकी जिंदगी असीम न रहने पाए, तेरा लहू और मांस जिससे भी अंदर जाए उसका हृदय परिवर्तन हो जाए मेरे सामर्थ्य पिता। तेरा लहू और मांस जब हम ले तो हमारी जिंदगी असीम न रहने पाए, आज हमारी जिंदगी बदल जाए मेरे सामर्थ्य परमेश्वर। तो यस पिता लिखा तो अचंभे काम करने की सामर्थ्य रखने वाला परमेश्वर है। जोर से आज के दिन के लिए उसकी तारीफ करें, अपने हाथों को उठा के जोर से तारीफ दिया उसकी महिमा के लिए धन्यवाद करें, उसकी कुर्बानी के लिए परमेश्वर का धन्यवाद करें, उसके प्रेम के लिए धन्यवाद करें जो क्रूस पर उसने आपके लिए किया, दिल से उसका धन्यवाद करें जिसके कुर्बानी के द्वारा आज हम इस पंडाल में बैठे हैं, आज हम जीवित हैं जो उसके कृपा और अनुग्रह के द्वारा है, उसके अनुग्रह के लिए धन्यवाद करें। और बोले कि प्रभु यीशु मैं तेरा धन्यवाद करता हूँ कि तूने मेरे लिए जान दिया, तूने मेरे सभी पापों के लिए जान दिया, तू पवित्र और तू भला परमेश्वर है, मैं तेरा धन्यवाद करता हूँ। धन्यवाद यीशु, सभी तरफ अपनी आंखों को बंद कर वर्षी में जाने के लिए तैयार हो जाए। अगर आपकी जिंदगी में परमेश्वर ने कोई भी काम किया, अगर आप अपनी गवाही को लिखाना चाहते हैं तो पीछे टेबल लगा हुआ टेस्टिमनी का, आप वहां पर अपनी गवाही को लिखा सकते हैं। अगर आपकी जिंदगी में जो भी परमेश्वर ने काम किया छोटे से लेकर बड़े तक, अगर आपने आज तक गवाही नहीं दी तो आज परमेश्वर की महिमा के लिए अपनी गवाही को दे, पीछे टेबल लगा हुआ जो गवाही देना चाहते हैं पीछे टेबल लगा, आप अपनी गवाही को लिखा सकते हैं, ताकि परमेश्वर जब आप छोटी गवाही को देते हैं परमेश्वर आपकी बड़ी गवाही में उसे बदलता है। मैं चाहता हूं बाकी सभी जन अपनी आंखें बंद कर और वर्षी में चले, जो अपनी गवाही देना चाहते हैं परमेश्वर ने आपको चंगा किया आशीष किया, पीछे टेबल लगा हुआ है आप अपनी गवाही को लिखा सकते हैं, और बाकी सभी जन अपनी आंखें बंद करेंगे और वर्षी में चलेंगे और अपने आप को तैयार करेंगे आज के भोज के लिए, आज के पवित्र भोज के लिए। मैं चाहता हूँ सभी जन अपनी आंखें बंद करें, कोई भी दोष ना देखे, सभी जन अपनी आंखें बंद करेंगे। यीशु दिला हो दीजे, बोलो यीशु दिला हो दीजे, यीशु दिला हो दीजे, बोलो यीशु दिला हो दीजे, लहू दे विच छुटकारा उस दे, लहू दे विच छुटकारा उस दे, पापा भी माफ़ है।
को बंद रखी सबसे निश्चित हर एक सन
ਕਾਫੀ ਏ ਮੈਨੂੰ ਤੇਰਾ
तो मेरी प्रॉब्लम आज खत्म हो चुकी है। तो परमेश्वर मेरा विश्वास है, अगर मैं तेरी उपस्थिति में आ चुका हूं, तो मैं ब्लेस हो चुका हूं, तो मैं आशीषित हो चुका हूं। तो परमेश्वर आज मुझे छुए, मुझे आजाद करें, मुझे ब्लेस करें, मेरे लिए मार्गों को खोले, मेरे लिए रास्तों को खोले। लॉर्ड जीसस प्रभु, मुझे ऐसे लोग दिखा रहे हैं जो अपनी लाइफ में कुछ नहीं कर पा रहे हैं। उनकी लाइफ में कोई काम नहीं है, कोई उनके पास फाइनेंस सोर्स नहीं है, अपने लाइफ में खाली है, कुछ प्लान करते हैं, कोई प्लान नहीं नजर आ रहा है। होली स्पिरिट में बता रहे हैं मुझे, 2 महीने के अंदर परमेश्वर आपको प्लान देगा और आप अपने स्टैंड में बढ़ते हुए नजर आएंगे यीशु के नाम में। जोर से तारीफ करें परमेश्वर की। नरेंद्र को परमेश्वर का आत्मा छू रहा है। नरेंद्र, मैं नहीं जानता ऑनलाइन है जो यहाँ पर है, होली स्पिरिट पर छू रहा है नरेंद्र। हाथों को उठाओ, पूरी तरह से ऊंचा उठाओ, हाथों को उठाने का मतलब आप परमेश्वर के सामने समर्पित हैं। आप सरेंडर कर चुके हैं कि प्रभु मैं तेरी हुजूरी में आ चुका हूँ, अब जो करना तूने करना है, और एक अंगीकार करें। हाथों को उठाए, आप देखेंगे इस समय होली स्पिरिट को आप महसूस कर पाएंगे। एक अंगीकार के द्वारा आप होली स्पिरिट की प्रेजेंस को महसूस कर पाएंगे यहाँ पर इस समय। एक ही अंगीकार करना है आपने। आप देखेंगे होली स्पिरिट आपको छुएगा जहां कहीं भी आप हैं, फिर भी आपने कंट्रोल करना है, आपने गिरना नहीं है जगह, अपने आपको अंदर से भरना है, क्योंकि आप देख पाएंगे अंगीकार जैसा आप शब्दों से बोलते हैं वैसा ही होता है। उठाएं अपने हाथों को पूरा ऊपर, इस समय आपको होली स्पिरिट की प्रेजेंस महसूस होगी। उठाएं सब जन अपने हाथों को, अपनी आंखों को बंद रखें। प्रभु का जरा सा सुनना आपकी लाइफ में बड़े मेरेकल को कर सकता है। पूरा उठाएं अपने हाथों को, एक बात बोले, कहे परमेश्वर तेरा आत्मा मुझे छू रहा है इस समय, तेरा आत्मा मुझे छू रहा है, तेरा पवित्र आत्मा मुझे ब्लेस कर रहा है। कि परमेश्वर तेरा आत्मा मुझे छू रहा है, मुझे ब्लेस कर रहा है। इस बात को अंगीकार करते हैं और फील करें कि होली स्पिरिट आपको छू रहा है। अपने ऊपर घोषणा करें, होली स्पिरिट मुझे छू रहा है, होली स्पिरिट मुझे छू रहा है, होली स्पिरिट मुझे छू रहा है, होली स्पिरिट मुझे छू रहा है। बोलो परमेश्वर तेरा आत्मा मुझे छू रहा है, मैं महसूस कर पा रहा हूं तेरा आत्मा मुझे छू रहा है। अंगीकार करो, आप अपने खुद के शब्द से भर रहे हैं। जितने प्रेजेंस होली स्पिरिट की प्रेजेंस आपके ऊपर होगी, उतना ज्यादा आप ब्लेस होंगे, उतनी जल्दी आप अपने गवाही के साथ वापस आएंगे। मैं परमेश्वर मेरे प्रेजेंस को महसूस कर पा रहा हूं। होली स्पिरिट आपको टच करे, होली स्पिरिट स्पर्श करे। कितने समय से आप जिस स्पर्श को मांग रहे हैं कि प्रभु क्या तू मुझसे प्यार नहीं करता, तो मुझे क्यों नहीं छू रहा, क्यों मैं तुझे अपने साथ महसूस नहीं कर पा रहा हूं। और आज प्रभु कहता है मैं तुझसे सदा प्यार करता आया हूं, इसलिए मैंने अपनी करुणा तुझ पर बनाई रखी है। परमेश्वर आपके साथ है, परमेश्वर आपको छोड़ा नहीं है, परमेश्वर आपके साथ है, परमेश्वर आपके साथ है। परमेश्वर कहता है जिस समय से तेरी परीक्षा के लिए, तुझे परखने के लिए, तुझे मजबूत करने के लिए, इसलिए तेरी गवाही में देरी हो रही है, क्योंकि मैं तुझे मजबूत करना चाहता हूँ, तुझे परखना चाहता हूँ, तुझे तैयार करना चाहता हूँ। यीशु के सामर्थ्य पवित्र सुंदर नाम में इस प्रार्थना को मांगते हैं, आमेन। जोर से तारीफ करें सब परमेश्वर की।
हालेलुया, स्वागत है आपका परमेश्वर की हजूरी में। अपने हाथों को उठाएं एक बार, कह परमेश्वर जो वचन मैं सुनने जा रहा हूं मेरी जिंदगी में 100 गुना फल लेके आए। कह परमेश्वर आज मेरा विश्वास है जैसे मैं आया है जैसे मैं आई हूं सेम वापस नहीं जाऊंगा। कह परमेश्वर अगर मैं यहां पर आया हूं तो कुछ तो लेके जाऊंगा। कह परमेश्वर तेरा धन्यवाद, तू मुझे ब्लेस करने जा रहा है और आज यहां पर लेकर आया है। यीशु के नाम में मांगते हैं, आमीन। जोर से ताली बजाएं, हालेलुया। चाहे आपकी प्रॉब्लम कुछ भी क्यों ना हो, चाहे आपको चाहे आपकी परिस्थितियां कुछ भी क्यों ना हो, चाहे आपकी बीमारी कितनी भी बड़ी क्यों ना हो, बाइबल में लिखा है विश्वास करने वालों के लिए सब कुछ हो सकता है। हालेलुया। आपको आज परमेश्वर के ऊपर केवल विश्वास करना है कि प्रभु आज मुझे सुनेगा। हालेलुया। केवल इतना विश्वास कि प्रभु आज मेरी जिंदगी में काम करेगा। हालेलुया। और बाइबल में जो कोई भी प्रभु के पास विश्वास के द्वारा आया वो खाली सेम वापस नहीं गया। हालेलुया। कुछ तो ऐसे ही आए हैं, बैठे हैं, खड़े हैं, पर कुछ विश्वास के साथ आए हैं, मन बनाकर आए हैं कि अगर यहां पर मैं जाऊंगा तो मेरे सब हालात बदल जाएंगे। एक मिनट अपनी आंखों को बंद करो और अपनी प्रॉब्लम को अपने सामने देखो। कौन सी प्रॉब्लम आपकी चल रही है, अपनी प्रॉब्लम को अपने सामने रखो और प्रभु से कहो, प्रभु इस प्रॉब्लम से आज मुझे आजाद कर। कोई भी प्रॉब्लम रखो, जो भी कुछ है इस समय होली स्पिरिट बता रहे हैं आप रख रहे हैं, दूत आपके लिए काम करना शुरू कर देंगे इसी वक्त। मांगो प्रेयर में, जो भी उनकी परिस्थिति हालात है, आप बीमार हैं, ब्लेसिंग चाहते हैं, आत्मिक उन्नति चाहते हैं, प्रेयर लाइफ चाहते हैं, भूत ज्ञान चाहते हैं, मांगे जो कुछ मांगना चाहते हैं। जीसस, सामर्थ्य नाम में मांग लिया। आमेन, आमेन। ठीक है, सब तारीफ करो परमेश्वर। हालेलुया। आपने अपनी प्रॉब्लम को देखा कि मेरी लाइफ कहां पर खड़ी हुई है, पर इसके लिए प्रॉब्लम इतनी बड़ी है, पर इसके लिए एक छोटी सी चीज आपको चाहिए, केवल छोटा सा विश्वास। हालेलुया। बाइबल ने कहा विश्वास करने वालों के लिए सब कुछ हो सकता है। आपकी प्रॉब्लम आई कैसे होगी, आज मैं आपको ये बताता हूँ थोड़ा सा वचन में से। बैठे सब अपने स्थान में, कहां से प्रॉब्लम आती है। बाइबल दे विच लिखा है परमेश्वर साडा पिता है अते असी ओदे बच्चे हैं। हालेलुया। ध्यान नाल सुनना, अगर तुसी वचन नु सुन के समझ गए समझ लो तुसी अपनी प्रॉब्लम दा हल देख रहे हैं। अपना ये वचन ही सुन रहे हैं, ये मेनू नहीं देख रहे हैं, अते जो मैं वचन बोल रहा समझ लो सुन रहे हैं तुसी, देख रहे हैं अपना हल देख रहे हैं अपनी प्रॉब्लम दा जो तुसी अपने सामने रखी है। हालेलुया। ਕਿੱਦਾਂ ਇਨਸਾਨ ਉੱਤੇ ਕਿਉਂ ਪ੍ਰੋਬਲਮ ਆਉਂਦੀ ਹੈ, ਕਿਉਂ ਤੁਹਾਡੇ ਤੇ ਪਰਿਸਥਿਤੀ ਆਈ, ਕਿਉਂ ਪ੍ਰੋਬਲਮ ਆਈ, ਕਿ ਪਰਮੇਸ਼ਰ ਨੇ ਦਿੱਤੀ ਤੁਹਾਡੇ ਤੇ ਪ੍ਰੋਬਲਮ, ਕਿ ਪ੍ਰਭੂ ਨੇ ਤੁਹਾਨੂੰ ਦੁੱਖ ਦਿੱਤਾ, ਪਰਮੇਸ਼ਰ ਨੇ ਤੁਹਾਨੂੰ ਦੁੱਖ ਦਿੱਤਾ, ਪਰਮੇਸ਼ਰ ਨੇ ਤੁਹਾਨੂੰ ਕਰਜ਼ਿਆਂ 'ਚ ਰੱਖਿਆ ਹੋਇਆ, ਪਰਮੇਸ਼ਰ ਤੁਹਾਡੇ ਕੋਈ ਮਾਰਗਾਂ ਨੂੰ ਸਫਲ ਨਹੀਂ ਹੋਣ ਦਿੰਦਾ, ਨਹੀਂ। ਹਾਲੇਲੂਇਆ। ਪਰਮੇਸ਼ਰ ਸਾਡਾ ਪਿਤਾ ਅਤੇ ਅਸੀਂ ਉਹਦੇ ਬੱਚਿਆਂ ਦੇ ਪਿਤਾ, ਕਦੇ ਵੀ ਬੱਚਿਆਂ ਦੇ ਨਾਲ ਮਾੜਾ ਨਹੀਂ ਕਰਦਾ। ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ ਸੀ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਅੱਛੀ ਵਸਤੂਆਂ ਦੇਣਾ ਜਾਣਦੇ ਆ, ਉਹ ਤਾਂ ਭਲਾ ਆ। ਹਾਲੇਲੂਇਆ। ਤੁਸੀਂ ਕਿਸ ਵੇਲੇ ਹੋ ਸਕਦਾ ਕੋਈ ਬਾਪ ਨਸ਼ੇ ਦੇ ਵਿੱਚ ਹੋਵੇਗਾ, ਹੋ ਸਕਦਾ ਕੋਈ ਵਿਚਾਰ ਦੇ ਵਿੱਚ ਹੋਵੇਗਾ, ਕੋਈ ਤੁਸੀਂ ਸਾਡੇ ਵਿੱਚ ਬਹੁਤ ਸਾਰੇ ਪਾਪ ਹੋਣਗੇ, ਪਰ ਫਿਰ ਵੀ ਆਪਣੇ ਬੱਚਿਆਂ ਨਾਲ ਤੁਸੀਂ ਪਾਲਣ ਪੋਸ਼ਣ ਅੱਛੇ ਤਰੀਕੇ ਨਾਲ ਕਰਦੇ ਆ, ਫਿਰ ਵੀ ਤੁਸੀਂ ਆਪਣੇ ਬੱਚਿਆਂ ਨੂੰ ਦਿੰਦੇ ਆ, ਬੁਰੇ ਹੋ ਕੇ ਵੀ ਆਪਣੇ ਬੱਚਿਆਂ ਨੂੰ ਅੱਛੀਆਂ ਵਸਤੂਆਂ ਲਿਆ ਕੇ ਦਿੰਦੇ ਆ, ਤਾਂ ਪਰਮੇਸ਼ਰ ਦਾ ਭਲਾ ਆ, ਉਹ ਤੁਹਾਨੂੰ ਕੀ ਕੁਛ ਨਾ ਦੇਵੇਗਾ। ਹਾਲੇਲੂਇਆ। ਪ੍ਰੋਬਲਮ ਕਿਸ ਤਰ੍ਹਾਂ ਆਉਂਦੀ, ਜਦੋਂ ਆਪਾਂ ਯਾਕੂਬ ਦੀ ਕਿਤਾਬ ਉਸਦਾ 1 ਅਧਿਆਇ 12 ਆਇਤ ਨੂੰ ਪੜ੍ਹਦੇ ਹਾਂ, ਤੁਸੀਂ 14 ਆਇਤ ਤੋਂ ਪੜ੍ਹਾਂਗੇ, ਮੈਂ ਇਸ ਨੂੰ ਪੜ੍ਹਾਂਗਾ, ਸਭ ਨੂੰ ਧਿਆਨ ਨਾਲ ਸੁਣਨਾ। ਪਰੰਤੂ ਪ੍ਰਤੇਕ ਵਿਅਕਤੀ ਆਪਣੀ ਹੀ ਅਭਿਲਾਸ਼ਾ ਸੇ ਖਿੱਚ ਕਰ, 13 ਆਇਤ ਤੋਂ ਪੜ੍ਹਾਂਗੇ,
जब किसी की परीक्षा हो तो वह ये ना कहे कि मेरी परीक्षा परमेश्वर की ओर से होती है, क्योंकि ना तो बुरी बातों से परमेश्वर की परीक्षा हो सकती है और ना फिर बोलना ध्यान ना सुनना। जब किसी की परीक्षा होती है, परीक्षा जब सू परख्या जाता, जब साढ़े उत्ते कोई प्रॉब्लम आती, जब साढ़े उत्ते कोई परिस्थिति आती है, सानू कोई बैड न्यूज मिलती है, अज जो भी तुसी अपने सामने अखां दे रखिया है, प्रॉब्लम परिस्थिति जो भी तुसी अपने सामने अखां दे रखिया, इस दे विषय ते परमेश्वर कहिंदा परीक्षा समझो कि तुहाडी इह प्रॉब्लम, जिते मैं परीक्षा बोलता समझ लो, जो तुसी अपने अखां दे सामने रखिया ते जो तुसी मंगिया जो तुसी चाहुंदे हो। जब किसी पर परीक्षा हो तो वह जे ना कहे कि मेरी परीक्षा परमेश्वर की ओर से होती है, क्योंकि ना तो बुरी बातों से परमेश्वर की परीक्षा हो सकती है और ना मैं किसी की परीक्षा आप करता है। परमेश्वर बुरी गल्लां दे द्वारा साडी परीक्षा भी तुहानूं नहीं लेके आंदा, जो भी साडे हालात आ, जो भी साडी परिस्थितियां आ। अते 14 आयत विच की लिखिया, परंतु प्रत्येक व्यक्ति अपनी ही अभिलाषा से खिंचकर और उसमें फंसकर परीक्षा में पड़ता है। बाइबल दे विच लिखिया हरेक व्यक्ति अपनी ही अभिलाषा दे विच खिंच के परीक्षा दे विच पै जांदा है। ਸਾਡੇ ਤੇ ਪ੍ਰੋਬਲਮ ਅੱਜ ਕਿਉਂ ਆਈ ਹੈ, ਕਿਉਂ ਤੁਹਾਡੀ ਲਾਈਫ ਦੇ ਵਿੱਚ ਜੋ ਅੱਖਾਂ ਨੇ ਤੁਸੀਂ ਸਾਹਮਣੇ ਰੱਖਿਆ ਤੁਹਾਡੇ ਕੋਲ ਹੈ ਨਹੀਂ ਗਏ, ਕਿਉਂ ਨਹੀਂ ਆ? ਕਿਉਂਕਿ ਬਾਈਬਲ ਦੱਸਦੀ ਆ ਹਰ ਇੱਕ ਇਨਸਾਨ ਆਪਣੀ ਹੀ ਅਭਿਲਾਸ਼ਾ ਦੇ ਵਿੱਚ ਗਿਰ ਕੇ ਪ੍ਰੀਖਿਆ ਦੇ ਵਿੱਚ ਪੈ ਜਾਂਦਾ। ਹੋ ਸਕਦਾ ਅਭਿਲਾਸ਼ਾ ਕੀ ਆ, ਕਿਸੇ ਵੇਲੇ ਤੁਹਾਡਾ ਸਰੀਰ ਜਿਹੜਾ ਆ ਇਹਦੀਆਂ ਅਭਿਲਾਸ਼ਾ ਪ੍ਰਗਟ ਹੁੰਦੀਆਂ ਤੁਹਾਡੇ ਅੰਦਰ, ਕਿਸੇ ਵੇਲੇ ਅੱਖਾਂ ਦੀ ਅਭਿਲਾਸ਼ਾ ਕਹਿੰਦੀ ਆ ਤੂੰ ਗਲਤ ਦੇਖਣਾ ਸ਼ੁਰੂ ਕਰ, ਕਿਸੇ ਵੇਲੇ ਹੱਥ ਤੁਹਾਡੇ ਕਹਿੰਦੇ ਆ ਕਿ ਤੂੰ ਪਾਪ ਕਰ, ਕਿਸੇ ਵੇਲੇ ਤੁਹਾਡੀ ਜ਼ੁਬਾਨ ਵਿੱਚੋਂ ਗਾਲੀਆਂ ਪੱਕਣਾ ਸ਼ੁਰੂ ਕਰ ਦਿੰਦੇ, ਤੁਸੀਂ ਕਿਸੇ ਦੀ ਨਿੰਦਾ ਕਰਨਾ ਸ਼ੁਰੂ ਕਰਦੇ ਆ, ਕਿਸੇ ਦੇ ਖਿਲਾਫ਼ ਬੋਲਣਾ ਸ਼ੁਰੂ ਕਰ ਦਿੰਦੇ ਆ, ਕਿਸੇ ਨੂੰ ਨੀਚਾ ਕਰਨਾ ਸ਼ੁਰੂ ਕਰਦੇ ਆ ਆਪਣੇ ਸ਼ਬਦਾਂ ਦੇ ਦੁਆਰਾ, ਕਿਸੇ ਦਾ ਮਾੜਾ ਕਰਨ ਬਾਰੇ ਬੋਲਦੇ ਆ, ਇਹ ਕੀ ਅੰਦਰੋਂ ਅਭਿਲਾਸ਼ਾਵਾਂ ਪ੍ਰਗਟ ਹੁੰਦੀਆਂ, ਜਾਂ ਕਿਸੇ ਦੀ ਨਸ਼ੇ ਦੀ ਅਭਿਲਾਸ਼ਾ ਪ੍ਰਗਟ ਹੁੰਦੀ ਹੈ। ਇਨਸਾਨ ਦਾ ਮਨ ਕਰਦਾ ਮੈਂ ਨਸ਼ਾ ਕਰਾਂ, ਹਾਲੇਲੂਇਆ। ਇਹ ਅਭਿਲਾਸ਼ਾ ਜਦੋਂ ਤੁਹਾਡੇ ਅੰਦਰੋਂ ਪ੍ਰਗਟ ਹੁੰਦੀ ਆ, ਸਾਨੂੰ ਕਹਿੰਦੀ ਆ ਕਰਨ ਨੂੰ ਤੂੰ ਗਲਤ ਦੇਖ, ਤੂੰ ਗਲਤ ਬੋਲ, ਤੂੰ ਗਲਤ ਸੁਣ, ਤੂੰ ਕਰ ਇਸ ਤਰ੍ਹਾਂ, ਹਾਲੇਲੂਇਆ। ਅਤੇ ਕੀ ਆ, ਤੁਸੀਂ ਉਸਦੀ ਕੀ ਆ ਮੰਨ ਲੈਂਦੇ ਆ। ਜਦੋਂ ਤੁਸੀਂ ਉਸ ਅਭਿਲਾਸ਼ਾ ਨੂੰ ਪੂਰਾ ਕਰਦੇ ਆ, ਸਾਨੂੰ ਤੁਹਾਨੂੰ ਮੌਕਾ ਮਿਲਦਾ ਕੋਈ ਪਾਪ ਕਰਨ ਦਾ, ਸ਼ੈਤਾਨ ਤੁਹਾਡੇ ਅੰਦਰ ਤੁਹਾਡੇ ਅੰਦਰ ਅਭਿਲਾਸ਼ਾ ਪ੍ਰਗਟ ਹੋ ਰਹੀ ਹੈ ਕਿ ਪਾਪ ਕਰ, ਪਾਪ ਕਰ, ਪਾਪ ਕਰ, ਹਾਲੇਲੂਇਆ। ਅਤੇ ਤੁਸੀਂ ਜਦੋਂ ਉਹ ਪਾਪ ਨੂੰ ਕਰ ਦਿੰਦੇ ਆ, ਜਦ ਤੁਸੀਂ ਲੰਬਾ ਸਮੇਂ ਪਵਿੱਤਰਤਾ ਦੇ ਵਿੱਚ ਨਹੀਂ ਚੱਲ ਪਾਉਂਦੇ, ਜਦ ਤੁਸੀਂ ਪਾਪ ਦੇ ਵਿੱਚ ਹੁੰਦੇ, ਤੁਹਾਨੂੰ ਆਪਣਾ ਸਾਰਾ ਆਉਣ ਵਾਲਾ, ਅਗਰ ਤੁਸੀਂ ਡਰ ਤੁਹਾਡੇ ਅੰਦਰ ਆ, ਇਹਦਾ ਮਤਲਬ ਤੁਸੀਂ ਪਾਪ ਦੇ ਵਿੱਚ, ਅਗਰ ਤੁਹਾਡੇ ਅੰਦਰ ਡਰ ਆ, ਹਾਏ ਮੇਰਾ ਕੀ ਹੋਵੇਗਾ, ਕਿੱਦਾਂ ਹੋਵੇਗਾ, ਕਿਸ ਤਰ੍ਹਾਂ ਹੋਵੇਗਾ, ਤੁਹਾਡਾ ਵਿਸ਼ਵਾਸ ਨਹੀਂ ਬਣ ਰਿਹਾ, ਇਹਦਾ ਮਤਲਬ ਤੁਸੀਂ ਇਹ ਪਾਪ ਦੇ ਵਿੱਚ ਆ। ਕਿਉਂਕਿ ਜਦੋਂ ਪਵਿੱਤਰਤਾ ਦੇ ਵਿੱਚ ਤੁਸੀਂ ਹੁੰਦੇ ਆ, ਸਾਨੂੰ ਸਭ ਕੁਛ ਆਉਣ ਵਾਲਾ ਤੁਹਾਡੇ ਲਈ ਬੈਸਟ ਨਜ਼ਰ ਆਉਂਦਾ, ਹਾਲੇਲੂਇਆ। ਜਦੋਂ ਮੈਂ ਪਵਿੱਤਰਤਾ ਵਿੱਚ ਜਿੱਦਾਂ ਜਿੱਦਾਂ ਮੈਂ ਪਵਿੱਤਰਤਾ ਵਿੱਚ ਵੱਧਦਾ ਜਾ ਰਿਹਾ, ਚੱਲਦਾ ਜਾ ਰਿਹਾ, ਉੱਦੇ ਉੱਦੇ ਮੈਨੂੰ ਆਉਣ ਵਾਲੀ ਲਾਈਫ ਦਿਖੀ ਜਾ ਰਹੀ ਆ, ਹਾਲੇਲੂਇਆ। ਤੁਹਾਨੂੰ ਕਿਉਂ ਨਹੀਂ ਆਉਣ ਵਾਲਾ ਸਮਾਂ ਦਿਖ ਰਿਹਾ, ਕਿਉਂ ਨਹੀਂ ਤੁਹਾਨੂੰ ਅੱਗੇ ਗੁੱਡ ਨਿਊਜ਼ ਮਿਲ ਰਹੀ? ਕਿਉਂਕਿ ਤੁਹਾਡੀਆਂ ਅੱਖਾਂ ਪਵਿੱਤਰ ਨਹੀਂ ਆ, ਪਾਪ ਦੇ ਵਿੱਚ ਹੋਣ ਕਰਕੇ ਤੁਸੀਂ ਉਹ ਨਹੀਂ ਦੇਖ ਪਾਉਂਦੇ ਜੋ ਪਰਮੇਸ਼ਵਰ ਤੁਹਾਨੂੰ ਦੇਣਾ ਚਾਹੁੰਦਾ ਆ, ਹਾਲੇਲੂਇਆ। ਪਿਛਲੇ ਐਤਵਾਰ ਮੈਂ ਦੱਸ ਰਿਹਾ ਸੀ, ਪਰਮੇਸ਼ਵਰ ਨੇ ਦਾਊਦ ਨੂੰ ਕਿਹਾ, ਪਰਮੇਸ਼ਵਰ ਨੇ ਕਿਹਾ, ਦਾਊਦ ਮੈਂ ਤੈਨੂੰ ਇਸਰਾਇਲ ਦਿੱਤਾ, ਮੈਂ ਤੈਨੂੰ ਯਹੂਦਾ ਦਿੱਤਾ, ਤੈਨੂੰ ਰਾਜ੍ਯ ਦਿੱਤਾ, ਤੈਨੂੰ ਬਹੁਤ ਸਾਰੇ ਭਵਨ ਦਿੱਤੇ, ਤੈਨੂੰ ਬਹੁਤ ਸਾਰੀ ਆਸ਼ੀਸ਼ ਦਿੱਤੀ, ਪੈਸਾ ਦਿੱਤਾ, ਸਭ ਕੁਛ ਤੈਨੂੰ ਦਿੱਤਾ, ਅਗਰ ਇਹ ਥੋੜਾ ਸੀ ਮੈਂ ਤੈਨੂੰ ਹੋਰ ਦੇਣ ਵਾਲਾ ਸੀ, ਪਰ ਤੂੰ ਪਾਪ ਕਿਉਂ ਕੀਤਾ? ਜੇ ਉਹ ਮੇਰੀ ਨਿਗਾਹ ਦੇ ਵਿੱਚ ਬੁਰਾ ਆ, ਉਹ ਤੂੰ ਕਿਉਂ ਕੀਤਾ? ਹਾਲੇਲੂਇਆ। ਇਸ ਲਈ ਪ੍ਰੀਖਿਆ ਕਦੋਂ ਆਉਂਦੀ ਆ, ਪ੍ਰੋਬਲਮ ਕਦੋਂ ਆਉਂਦੀ ਆ? ਜਦੋਂ ਤੁਸੀਂ ਆਪਣੀ ਅਭਿਲਾਸ਼ਾ ਨੂੰ ਪੂਰਾ ਕਰ ਲੈਂਦੇ ਆ, ਜੋ ਪ੍ਰਗਟ ਹੁੰਦੀ ਆ। ਤੁਸੀਂ ਰਾਸਤੇ ਦੇ ਵਿੱਚ ਜਾ ਰਹੇ ਆ, ਅਭਿਲਾਸ਼ਾ ਆ ਰਹੀ ਆ, ਤੁਸੀਂ ਬੱਸ ਦੇ ਵਿੱਚ ਬੈਠੇ, ਆਪਣੇ ਆਫਿਸ ਜਾ ਰਹੇ ਆ, ਆਪਣੀ ਜੋਬ ਜਾ ਰਹੇ ਆ, ਮਨ ਕਰ ਰਿਹਾ ਕਿ ਤੁਸੀਂ ਰਾਤ ਬੱਸ ਦੇ ਵਿੱਚ ਬੈਠੇ, ਬਾਹਰ ਗਲਤ ਦੇਖੋ, ਗਲਤ ਪੋਸਟਰ ਦੇਖੋ, ਗਲਤ ਚਿੱਤਰ ਦੇਖੋ, ਗਲਤ ਪਿਕਚਰ ਦੇਖੋ, ਜਾਂ ਫੋਨ ਦੇ ਵਿੱਚ ਤੁਸੀਂ ਗਲਤ ਦੇਖਦੇ ਆ, ਹੁਣ ਅਭਿਲਾਸ਼ਾ ਤੁਹਾਡੀ ਪ੍ਰਗਟ ਹੁੰਦੀ ਤੁਸੀਂ ਕਰੋ। ਤੁਸੀਂ ਇੱਕ ਵਾਰ ਕਰਦੇ ਆ, ਤੁਸੀਂ ਉਸਨੂੰ ਸੋਚਦੇ ਆ, ਜਦੋਂ ਅਭਿਲਾਸ਼ਾ ਦੇ ਬਾਰੇ ਤੁਸੀਂ ਇੱਕ ਸਟੈਪ ਵਧਾ ਦਿੱਤਾ, ਸਮਝ ਲਓ ਤੁਸੀਂ ਪਾਪ ਕਰ ਚੁੱਕੇ ਆ। ਬਾਈਬਲ ਦੇ ਵਿੱਚ ਲਿਖਿਆ, ਪੁਰਾਣੇ ਨਿਯਮ ਦੇ ਵਿੱਚ ਸੀਗਾ, ਅਗਰ ਤੁਸੀਂ ਕੋਈ ਵਿਚਾਰ ਕਰਦਾ ਫੜਿਆ ਜਾਵੇ, ਉਹਨੂੰ ਸਜ਼ਾ ਮਿਲੀ ਜਾਵੇ। ਪਰ ਨਏ ਨਿਯਮ ਦੇ ਅਨੁਸਾਰ ਅਗਰ ਕੋਈ, ਪ੍ਰਭੂ ਕਹਿੰਦਾ, ਕੋਈ ਇਸਤਰੀ ਦੇ ਬਾਰੇ ਗਲਤ ਨਿਗਾਹ ਨਾਲ ਦੇਖ ਕੇ ਸੋਚ ਵੀ ਲੈਂਦਾ, ਸਮਝ ਲਓ ਉਹਦੇ ਨਾਲ ਵਿਚਾਰ ਕਰ ਚੁੱਕਾ। ਤੁਸੀਂ ਆਪਣੀ ਲਾਈਫ ਦਾ ਹਮੇਸ਼ਾ ਫਸਟ ਸਟੈਪ ਆਪਣੇ ਆਪ ਨੂੰ ਰੋਕੋ ਪਾਪ ਦੇ ਵੱਲ, ਕਿਉਂਕਿ ਜਦੋਂ ਤੁਸੀਂ ਪਾਪ ਕਰਦੇ, ਤੁਹਾਡੇ ਉੱਤੇ ਪ੍ਰੋਬਲਮ ਅੱਜ ਜੋ ਤੁਹਾਡੇ ਕੋਲ ਨਹੀਂ ਹੈਗਾ, ਕਿਉਂ ਹੋ ਸਕਦਾ? ਦੋ ਕਾਰਨ ਇਹਦੇ ਹੋਗੇ, ਇੱਕ ਕਾਰਨ ਇਹ ਆ ਕਿ ਉਹ ਪਾਪ ਦੇ ਕਾਰਨ, ਕਿ ਤੁਸੀਂ ਪ੍ਰੀਖਿਆ ਦੇ ਵਿੱਚ ਬਹਿ ਕੇ ਤੁਹਾਡੀ ਅਭਿਲਾਸ਼ਾਵਾਂ ਪ੍ਰਗਟ ਹੁੰਦੀਆਂ ਸੀ, ਤੁਸੀਂ ਉਹਨਾਂ ਨੂੰ ਪੂਰਾ ਕਰਦੇ ਰਹੇ, ਅਤੇ ਅੱਜ ਤੁਸੀਂ ਇੱਕ ਪ੍ਰੀਖਿਆ ਦੇ ਵਿੱਚ ਤੁਸੀਂ ਸਫਲ ਨਹੀਂ ਹੋ ਰਹੇ ਆਪਣੀ ਲਾਈਫ ਦੇ ਵਿੱਚ। ਹਾਲੇਲੂਇਆ।
मैं खुद इस गल का गवाह है, मेरे स्पिरिचुअल फादर इस गल का गवाह है। जदों असीं पवित्रता दे विच चलदे आ, आशीष से आशीष, आशीष से आशीष, बढ़ोतरी से बढ़ोतरी, ब्लैसिंग से ब्लैसिंग आती है। तुसीं मेरी लाइफ देख रहे, मेरे स्पिरिचुअल फादर की लाइफ देख रहे, क्यों? जदों असीं परमेश्वर दे विच खड़े रहने पवित्रता दे विच, हालेलुया। अभिलाषा प्रगट होंदी है, रास्ते भी जा रहे, कितने भी जा रहे हैं। सोच के देखो, तुसीं उसनूं कदे नाम कीती ਉਹ ਅਭਿਲਾਸ਼ਾਵਾਂ ਦੇ ਕਾਰਨ, ਆਪਣੀ ਅਭਿਲਾਸ਼ਾ ਨੂੰ ਤੁਹਾਨੂੰ ਗੁੱਸਾ ਆਉਂਦਾ, ਤੁਸੀਂ ਗੁੱਸਾ ਕਰ ਦਿੰਦੇ ਆ। ਤੁਹਾਡਾ ਮਨ ਗਲਤ ਦੇਖਣ ਨੂੰ ਕਰਦਾ, ਤੁਸੀਂ ਉਦਾਂ ਹੀ ਕਰ ਦਿੰਦੇ ਆ। ਤੁਸੀਂ ਅਭਿਲਾਸ਼ਾ ਨੂੰ ਪੂਰਾ ਕਰਦੇ ਆ, ਮੰਨ ਲੈਂਦੇ ਆ, ਤੇ ਤੁਹਾਡੇ ਉੱਤੇ ਲਿਖਿਆ ਹਰੇਕ ਵਿਅਕਤੀ ਆਪਣੀ ਅਭਿਲਾਸ਼ਾ ਦੇ ਵਿੱਚ ਗਿਰ ਕੇ ਪਾਪ ਦੇ ਵਿੱਚ ਫਸ ਜਾਂਦਾ, ਪ੍ਰੀਖਿਆ ਦੇ ਵਿੱਚ ਪੈ ਜਾਂਦਾ ਆ। ਤੁਸੀਂ ਉਸਨੂੰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਅੱਜ ਅਭਿਲਾਸ਼ਾ ਨੂੰ ਖਤਮ ਕਰਨਾ ਸ਼ੁਰੂ ਕਰੋ। ਇੱਕ ਦਿਨ ਮੈਂ ਸ਼ੁੱਕਰਵਾਰ ਵੀ ਟੀਚਿੰਗ ਦੇ ਰਿਹਾ ਸੀਗਾ ਕਿ ਜਦੋਂ ਤੁਹਾਡੀ ਅਭਿਲਾਸ਼ਾਵਾਂ ਪ੍ਰਗਟ ਹੁੰਦੀਆਂ, ਤੁਹਾਡਾ ਮਨ ਕਿਸੇ ਵੀ ਤਰ੍ਹਾਂ ਦਾ ਪਾਪ ਕਰਨ ਨੂੰ ਕਰਦਾ, ਹੱਥਾਂ ਦੁਆਰਾ, ਅੱਖਾਂ ਦੁਆਰਾ, ਕੰਨਾਂ ਦੁਆਰਾ, ਮੂੰਹ ਦੁਆਰਾ, ਕਿਤੇ ਵੀ ਸਾਡੀ ਅਭਿਲਾਸ਼ਾ ਪ੍ਰਗਟ ਹੋਣ ਜਾ ਰਹੀ ਆ, ਯਾਦ ਰੱਖਣਾ, ਅਗਰ ਤੁਸੀਂ ਫਸਟ ਸਟੈਪ ਉਸਨੂੰ ਪੂਰਾ ਕਰਦੇ ਆ, ਅਗਰ ਤੁਸੀਂ ਉਹਦੇ ਵਿੱਚ ਕਦਮ ਰੱਖ ਦਿੱਤਾ, ਫਿਰ ਬਚਣਾ ਤੁਹਾਡੇ ਲਈ ਬਹੁਤ ਮੁਸ਼ਕਿਲ ਆ। ਤੂੰ ਸੋਚਦੇ ਆ, ਨਹੀਂ ਨਹੀਂ ਹਜੇ ਕਿਹੜਾ ਮੈਂ ਪਾਪ ਦੀ ਗਹਿਰਾਈ 'ਚ ਗਿਆ, ਹਜੇ ਮੈਂ ਦੂਰ ਹੀ ਹਾਂ, ਹਜੇ ਤਾਂ ਮੈਂ ਦੇਖ ਹੀ ਰਿਹਾ ਹਾਂ, ਫੇਸਬੁੱਕ 'ਤੇ ਕੋਈ ਚੱਲ ਰਹੇ ਆ, ਸਟਾਰਟਿੰਗ ਟਾਈਮਲਾਈਨ 'ਤੇ ਜਾ ਰਹੇ ਹਨ, ਹੋਮ ਪੇਜ ਤੇ ਜਾ ਰਹੇ, ਕਰੀ ਜਾ ਰਹੇ ਆ, ਸ਼ੁਰੂ ਕਿਤੇ ਹੋਰ ਹੋ ਰਹੇ ਆ, ਐਂਡ ਕਿਤੇ ਹੋਰ ਹੁੰਦਾ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਤੁਸੀਂ ਨਾਂ ਨਹੀਂ ਕਰਦੇ ਅਭਿਲਾਸ਼ਾ ਨੂੰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਅਭਿਲਾਸ਼ਾ ਦੇ ਕਾਰਨ, ਜਿਹੜੇ ਪਾਪ ਦੇ ਵਿੱਚ ਗਿਰਨੇ ਦੇ ਕਾਰਨ ਅੱਜ ਤੁਹਾਡੇ ਉੱਤੇ ਪ੍ਰੀਖਿਆਵਾਂ, ਪ੍ਰੋਬਲਮ ਆ, ਤੁਸੀਂ ਸਫਲ ਨਹੀਂ ਹੋ ਪਾ ਰਹੇ, ਕਿਉਂਕਿ ਤੁਹਾਨੂੰ ਉਹ ਆਸ਼ੀਸ਼ ਲੈਣ ਦੇ ਲਈ ਜੋ ਪਰਮੇਸ਼ਵਰ ਨੇ ਤੁਹਾਨੂੰ ਦੇਣੀ ਆ, ਉਹਦੇ ਲਈ ਲੰਬਾ ਪਵਿੱਤਰਤਾ ਵਿੱਚ ਚੱਲਣ ਦੀ ਲੋੜ ਆ। ਕਿਉਂ? ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਉਹ ਧਰਮੀਆਂ ਦੀ ਸੁਣਦਾ, ਉਹ ਪਾਪੀਆਂ ਦੀ ਨਹੀਂ ਸੁਣਦਾ। ਜਦੋਂ ਕੋਈ ਧਰਮੀ ਜਨ ਪ੍ਰਾਰਥਨਾ ਕਰੇ, ਧਰਮੀ ਜਨ ਦੀ ਪ੍ਰਾਰਥਨਾ ਨਾਲ ਬਹੁਤ ਕੁਝ ਹੋ ਸਕਦਾ। ਅਗਰ ਤੁਸੀਂ ਧਾਰਮਿਕਤਾ ਦੇ ਵਿੱਚ, ਤੁਹਾਨੂੰ ਜ਼ੋਰ ਲਗਾਉਣ ਦੀ ਲੋੜ ਨਹੀਂ ਹੈ, ਤੁਹਾਨੂੰ ਲੰਬੀਆਂ ਪ੍ਰੇਅਰ ਦੀ ਲੋੜ ਨਹੀਂ ਆ। ਅਗਰ ਤੁਸੀਂ ਹੋਲੀਨੈਸ ਦੇ ਵਿੱਚ, ਭਾਵੇਂ ਤੁਸੀਂ 5 ਮਿੰਟ 10 ਮਿੰਟ ਦੀ ਵੀ ਪ੍ਰੇਅਰ ਕਰ ਰਹੇ ਹੋ, ਸਾਡੀ ਇੰਨੀ ਆਤਮਾ ਦੇ ਵਿੱਚ ਉਹ ਪ੍ਰੇਅਰ ਹੋਵੇਗੀ ਜੋ 5-5 ਘੰਟਿਆਂ ਦੀ ਪ੍ਰੇਅਰ ਨਹੀਂ ਸਾਡੀ ਕਰ ਸਕਦੀ। ਹਾਲੇਲੂਇਆ। ਪਵਿੱਤਰਤਾ ਦੇ ਵਿੱਚ ਸਾਡਾ ਲਗਾਤਾਰ ਪਵਿੱਤਰਤਾ ਵਿੱਚ ਚੱਲਣਾ, ਉਹ ਲੈ ਕੇ ਆ ਸਕਦਾ ਜੋ ਤੁਸੀਂ ਸੋਚਿਆ ਵੀ ਨਹੀਂ ਆ। ਹਾਲੇਲੂਇਆ। ਪ੍ਰਾਰਥਨਾ ਜੋਸ਼ ਵਿੱਚ ਆ ਕੇ 10 ਦਿਨ ਦੀ, 15 ਦਿਨ ਦੀ ਨਹੀਂ, ਇੱਕ ਵਾਰੀ ਪ੍ਰਾਰਥਨਾ ਵਿੱਚ ਵੱਧ ਕੇ ਉਹਨੂੰ ਲੰਬਾ ਲੈ ਕੇ ਜਾਣਾ, 1 ਮਹੀਨੇ 2 ਮਹੀਨੇ 6 ਮਹੀਨੇ 1 ਸਾਲ। ਤਾਂ ਤੁਸੀਂ ਜਦੋਂ ਲੰਬਾ ਉਸਨੂੰ ਲੈ ਕੇ ਜਾਂਦੇ ਆ, ਅਦਭੁਤ, ਫਿਰ ਤੁਹਾਨੂੰ ਕੇਵਲ ਰਿਲੈਕਸ ਰਹਿਣ ਦੀ, ਬਸ ਕੇਵਲ ਪਰਮੇਸ਼ਰ ਤੋਂ ਪ੍ਰਾਪਤ ਕਰਨਾ ਆ। ਇੱਕ ਦਿਨ ਤੁਸੀਂ ਮਿਹਨਤ ਕਰਦੇ ਆ, ਇੱਕ ਦਿਨ ਅਸੀਂ 7 ਸਾਲ ਪ੍ਰਾਰਥਨਾਵਾਂ ਕੀਤੀਆਂ, ਪਰ ਇੱਕ ਦਿਨ ਰਿਲੈਕਸ ਹੋਏ, ਬਸ ਇੱਕ ਦਿਨ ਜਾ ਕੇ ਸੁਸਮਾਚਾਰ ਕਰਦੇ ਸੀ, ਪ੍ਰਭੂ ਸਾਨੂੰ ਮੌਕਾ ਮਿਲੇ ਕੋਈ, ਹਾਏ ਅਸੀਂ ਨਿਕਲੀਏ, ਸੁਸਮਾਚਾਰ ਦੱਸੀਏ, ਵਚਨ ਦੱਸੀਏ। ਉਦੋਂ ਮਿਹਨਤ ਕਰਦੇ ਸੀ ਜਾਣ ਦੀ, ਉਸ ਟਾਈਮ ਪ੍ਰਾਰਥਨਾਵਾਂ ਕਰਦੇ ਰਹੇ, ਪਰ ਇੱਕ ਸਮੇਂ ਏਦਾਂ ਆ ਗਿਆ, ਹੁਣ ਸਾਨੂੰ ਸੋਚਣਾ ਪੈਂਦਾ ਕਿ ਕਿਹਨੂੰ ਅਸੀਂ ਟਾਈਮ ਦੇਈਏ। ਹਾਲੇਲੂਇਆ। ਇਸੇ ਤਰੀਕੇ ਦੇ ਨਾਲ ਕੀ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਹੀ ਤੁਸੀਂ ਆਪਣੀ ਅਭਿਲਾਸ਼ਾ ਨੂੰ ਪੂਰਾ ਕਰ ਲੈਂਦੇ ਆ, ਤੇ ਉਦੋਂ ਹੀ ਪਾਪ ਦੇ ਕਾਰਨ ਤੁਸੀਂ ਪ੍ਰੀਖਿਆ ਦੇ ਵਿੱਚ ਪੈ ਜਾਂਦੇ ਆ, ਤੁਸੀਂ ਆਪਣੀ ਪ੍ਰੋਬਲਮ ਦੇ ਵਿੱਚ ਪੈ ਜਾਂਦੇ ਆ। ਹਾਲੇਲੂਇਆ। ਪਰ ਉਸ ਤੋਂ ਬਚਣਾ ਕਿੱਦਾਂ ਆ? ਜਦੋਂ ਇੱਕ ਵਾਰੀ ਅਭਿਲਾਸ਼ਾ ਪ੍ਰਗਟ ਹੁੰਦੀ, ਯਾਦ ਰੱਖਣਾ ਪਹਿਲੀ ਗੱਲ, ਫਸਟ ਸਟੈਪ ਉਹਦੇ ਵਿੱਚ ਕਦੇ ਵੀ ਕਦਮ ਨਾ ਰੱਖਣਾ। ਜੇ ਤੁਹਾਨੂੰ ਕੋਈ ਪਾਪ ਕਰਨ ਦਾ ਮੌਕਾ ਮਿਲ ਰਿਹਾ, ਘਰ ਵਿੱਚ ਲੜਾਈ ਝਗੜੇ ਦਾ ਮਾਹੌਲ ਬਣ ਰਿਹਾ, ਤੁਹਾਨੂੰ ਕੋਈ ਵਿਰੋਧ ਤੁਹਾਡੇ ਖਿਲਾਫ ਕੋਈ ਬੋਲ ਰਿਹਾ ਆ, ਪਰ ਤੁਸੀਂ ਚੁੱਪ ਆ। ਕਈ ਵੇਲੇ ਤੁਸੀਂ ਦੇਖਿਆ, ਇਕੱਲਾ ਵਿਚਾਰ ਜਾਂ ਨਸ਼ਾ ਪਾਪ ਨਹੀਂ ਹੈ, ਬਹੁਤ ਸਾਰੇ ਤਰ੍ਹਾਂ ਦੇ ਪਾਪ ਆ। ਜਿਸ ਵੇਲੇ ਦੇਖਿਆ ਤੁਸੀਂ ਸਹੀ ਜਾ ਰਹੇ ਆ, ਤੁਸੀਂ ਮੈਂ ਬੋਲਣਾ ਨਹੀਂ ਪ੍ਰਭੂ, ਮੈਂ ਤੇਰੇ ਵਿੱਚ ਬੋਲਣਾ ਨਹੀਂ, ਚੁੱਪ ਰਹਿੰਦੇ। 1 ਘੰਟਾ ਤੁਹਾਨੂੰ ਕੋਈ ਵਿਰੋਧ ਤੁਹਾਡੇ ਵਿੱਚ ਬੁਰਾ ਭਲਾ ਤੁਹਾਨੂੰ ਬੋਲ ਰਿਹਾ, ਚੁੱਪਿਆ। ਪਰ 1/2 ਘੰਟੇ ਬਾਅਦ, ਥੋੜੇ ਸਮੇਂ ਬਾਅਦ, ਸਾਰੀ ਕਸਰ ਕੱਢ ਦਿੰਦੇ ਆ, ਉਹ ਬੋਲ ਦਿੰਦੇ ਜੋ ਨਹੀਂ ਵੀ ਬੋਲਣਾ ਚਾਹੀਦਾ ਸੀ। ਹਾਲੇਲੂਇਆ। ਕੀ ਹੈ? ਤੁਸੀਂ ਆਪਣੀ ਅਭਿਲਾਸ਼ਾ ਨੂੰ ਕੰਟਰੋਲ ਨਹੀਂ ਕਰ ਪਾਉਂਦੇ। ਇਸੇ ਲਈ ਕੀ ਆ ਕਿ ਜਦੋਂ ਵੀ ਤੁਸੀਂ, ਯਾਦ ਰੱਖੋ, ਤੁਹਾਡੀ ਅਭਿਲਾਸ਼ਾਵਾਂ ਜਦੋਂ ਪ੍ਰਗਟ ਹੁੰਦੀਆਂ, ਪਾਪ ਕਰਨ ਲਈ ਤੁਹਾਡਾ ਸਰੀਰ ਕਹਿੰਦਾ ਆ, ਉਸ ਸਮੇਂ ਕੀ ਆ, ਉਹਨੂੰ ਨਾ ਕਰੋ। ਯੂਸਫ ਨੂੰ ਜਦੋਂ ਪੋਤੀਫਰ ਦੀ ਪਤਨੀ ਕਹਿੰਦੀ ਮੇਰੇ ਨਾਲ, 100 ਮਹੀਨਾ ਪਾਪ ਕਰ ਲਿਖਿਆ ਬਾਈਬਲ 'ਚੋਂ, ਭੱਜਿਆ ਉਸ ਜਗ੍ਹਾ ਤੋਂ, ਹਾਲੇਲੂਇਆ। ਮਗਰ ਇਹ ਆਸ਼ੀਸ਼ ਦਾ ਇੰਤਜ਼ਾਰ ਕਰ ਰਹੀ ਸੀ, ਪ੍ਰਧਾਨ ਮੰਤਰੀ ਬਣਿਆ, ਹਾਲੇਲੂਇਆ, ਪ੍ਰਭੂ ਨੇ ਪੋਸਟ ਨੂੰ ਉੱਚਾ ਕੀਤਾ। ਇਸ ਲਈ ਜਦੋਂ ਤੁਸੀਂ ਪਾਪ ਨੂੰ ਨਾ ਕਰਦੇ ਆ, ਮਗਰ ਇਹ ਮਿਰਕਲ ਸਾਡਾ ਇੰਤਜ਼ਾਰ ਕਰ ਰਿਹਾ ਹੁੰਦਾ। ਹਾਲੇਲੂਇਆ। ਜੋਸ਼ ਵਿੱਚ ਕੀ ਕਿਹਾ ਪਰਮੇਸ਼ਰ ਨੇ, ਅੱਜ ਆਪਣੇ ਆਪ ਕੋ ਪਵਿੱਤਰ ਕਰ ਲੋ, ਕਿਉਂਕਿ ਕੱਲ ਕੇ ਦਿਨ ਪਰਮੇਸ਼ਰ ਤੁਹਾਡੇ ਵਿੱਚ ਇੱਕ ਅਦਭੁਤ ਕੰਮ, ਇੱਕ ਬੜਾ ਕੰਮ ਕਰਨ ਵਾਲਾ ਹੈ। ਹਾਲੇਲੂਇਆ। ਅੱਜ ਆਪਣੇ ਆਪ ਨੂੰ ਪਵਿੱਤਰ ਕਰ ਲਓ, ਕਿਉਂਕਿ ਕੱਲ੍ਹ ਤੁਹਾਡੇ ਲਈ ਚਮਤਕਾਰ ਇੰਤਜ਼ਾਰ ਕਰ ਰਿਹਾ, ਜੋ ਤੁਸੀਂ ਆਪਣੇ ਅੱਖਾਂ ਦੇ ਸਾਹਮਣੇ ਰੱਖਿਆ ਉਹ ਤੁਹਾਡੇ ਇੰਤਜ਼ਾਰ ਕਰ ਰਿਹਾ। ਮੈਂ ਤੁਹਾਨੂੰ ਦੱਸਾਂ, ਪਵਿੱਤਰਤਾ ਇਹ ਚੀਜ਼ ਹੈ ਜਿਹਦੇ ਲਈ ਸਾਨੂੰ ਜ਼ਿਆਦਾ ਸੰਘਰਸ਼ ਕਰਨ ਦੀ ਲੋੜ ਨਹੀਂ ਪੈਂਦੀ ਆਪਣੀ ਲਾਈਫ ਦੇ ਲਈ, ਸਫਲ ਹੋਣ ਦੇ ਲਈ। ਤੁਸੀਂ ਪਿਓਰਟੀ ਦੇ ਵਿੱਚ ਆ, ਪਵਿੱਤਰਤਾ ਦੇ ਵਿੱਚ ਆ,
बस बैठे बैठे लाइफ अद्भुत काम हो गए। हालेलुया। ਤੁਸੀਂ ਸੋਚਦੇ ਮੈਂ ਜੌਬ ਲੱਭਾ, ਮੈਂ ਕੰਮ ਲੱਭਾ, ਕੋਈ ਪਲਾਨ ਕਰਾਂ, ਮੈਂ ਸਫਲ ਨਹੀਂ ਹੋ ਰਿਹਾ, ਇੱਧਰ ਜਾਵਾਂ ਉੱਧਰ ਜਾਵਾਂ। ਪਰ ਅਗਰ ਤੁਸੀਂ ਹੋਲੀਨੈਸ ਦੇ ਵਿੱਚ ਆ, ਤੁਸੀਂ ਹੋਲੀ ਨਾਲ ਆਪਣੇ ਨੂੰ ਪਵਿੱਤਰ ਕਰਨ ਉੱਤੇ ਉਹੀ ਜ਼ੋਰ ਗਿਆ, ਤੁਸੀਂ ਆਪਣੇ ਡਾਕੂਮੈਂਟ ਨੂੰ ਪੂਰਾ ਕਰਨ ਦੇ ਲਈ ਭੱਜ ਦੌੜ ਲਗਾ ਰਹੇ, ਸਮਾਂ ਲਗਾ ਰਹੇ, ਉਹੀ ਜ਼ੋਰ ਪਵਿੱਤਰਤਾਈ ਦੇ ਵਿੱਚ ਤੁਸੀਂ ਲਗਾਓਗੇ, ਪਵਿੱਤਰ ਹੋਣ ਦੇ ਲਈ, ਪਵਿੱਤਰ ਜੀਵਨ ਜੀਣ ਦੇ ਲਈ, ਤਾਂ ਕੀ ਹੈ ਤੁਸੀਂ ਦੇਖੋਗੇ। ਜਦੋਂ ਤੁਸੀਂ ਪਵਿੱਤਰਤਾ ਵੀ ਚੱਲਦੇ ਆ, ਆਸ਼ੀਸ਼ ਖੁਦ ਤੁਹਾਡੇ ਕੋਲ ਆਵੇਗੀ। ਹਾਲੇਲੂਇਆ। ਜੌਬ ਖੁਦ ਤੁਹਾਡੇ ਕੋਲ ਬੈਠੇ ਬੈਠੇ ਘਰ ਦੇ ਵਿੱਚ ਆਵੇਗੀ। ਹਾਲੇਲੂਇਆ। ਪਵਿੱਤਰਤਾ ਦੇ ਵਿੱਚ ਕੀ ਹੈ ਜੋ ਅਦਭੁਤ, ਸੱਚਮੁੱਚ ਮੈਂ ਇਸ ਨੂੰ ਆਪਣੀ ਲਾਈਫ ਦੇ ਵਿੱਚ ਖੁਦ ਮਹਿਸੂਸ ਕੀਤਾ ਕਿ ਜਦੋਂ ਅਸੀਂ ਲਗਾਤਾਰ ਪਵਿੱਤਰਤਾ ਵਿੱਚ ਚੱਲਦੇ ਹਾਂ ਤਾਂ ਸਾਡੀ ਲਾਈਫ ਵਿੱਚ ਕੀ ਹੁੰਦਾ। ਹਾਲੇਲੂਇਆ। ਇਸ ਲਈ ਜਦੋਂ ਵੀ ਅਭਿਲਾਸ਼ਾ ਪ੍ਰਗਟ ਹੁੰਦੀ ਆ ਉਹਨੂੰ ਨਾ ਕਰਨਾ ਸਿੱਖੋ। ਇੱਕ ਵਾਰੀ ਨਾ ਕਰੋ, ਦੋ ਵਾਰੀ ਨਾ ਕਰੋ। ਅਭਿਲਾਸ਼ਾ ਪ੍ਰਗਟ ਹੋਈ, ਪਾਪਾਂ ਨੂੰ ਮਾਰਨ ਮਨ ਕਰ ਰਿਹਾ ਪਰ ਤੁਸੀਂ ਨਹੀਂ ਕੀਤਾ। ਜਦੋਂ ਮੈਂ ਆਪਣੇ ਸਿਆਣੇ ਦੀ ਸੇਵਾ ਕਰਦਾ ਹੁੰਦਾ ਸੀ, ਮੇਰੇ ਜੋ ਤਾਇਆ ਤਾਈ ਜੀ ਹੁੰਦੇ ਸੀ, 3 ਸਾਲਾਂ ਨੂੰ ਮੈਂ ਜਦੋਂ ਮੈਂ ਬੈੱਡ ਤੇ ਸੰਭਾਲਦਾ ਸੀ, ਮੰਜੇ ਤੇ ਸੰਭਾਲਦਾ ਸੀ, ਉੱਪਰੇ ਟੋਇਲਟ ਕਰਦੇ ਸੀ, ਬਾਥਰੂਮ ਕਰਦੇ ਸੀਗੇ, ਅਤੇ ਉਹਨਾਂ ਨੂੰ ਪਹਿਰਨ ਆਏ ਸੀ, ਖੁਦ ਮੈਂ ਖਾਣਾ ਖਿਲਾਉਂਦਾ ਸੀ, ਨਲਾਉਂਦਾ ਸੀ, ਮੈਂ ਸਭ ਇਹ ਚੀਜ਼ ਕਰ ਰਿਹਾ ਸੀ। ਕਿਸੇ ਵੇਲੇ ਮੈਂ ਸੋਚਦਾ ਮੈਂ ਆਪਣੀ ਲਾਈਫ ਦਾ ਕੁਛ ਨਹੀਂ ਕਰ ਪਾ ਰਿਹਾ, ਮੈਂ ਸਾਰੀ ਲਾਈਫ ਕਿੱਥੇ ਕੱਢ ਰਿਹਾ। ਹਾਲੇਲੂਇਆ। ਕਿਸੇ ਵਕਤ ਗੁੱਸਾ ਆਉਂਦਾ ਸੀਗਾ ਕਿ ਮੈਂ ਇੰਨੀ ਇਹਨਾਂ ਦੀ ਸੇਵਾ ਕਰ ਰਿਹਾ, ਮੈਨੂੰ ਫਿਰ ਵੀ ਡਾਂਟ ਰਹੇ ਆ, ਫਿਰ ਵੀ ਕਦੇ ਵੀ ਮੇਰੇ ਲਈ ਅੱਛਾ ਸ਼ਬਦ ਨਹੀਂ ਕਦੇ ਬੋਲਿਆ। ਪਰ ਕੀ ਆ, ਉਸ ਸਮੇਂ ਕਦੇ ਗੁੱਸਾ ਆਉਂਦਾ ਸੀ ਕਿ ਮੈਂ ਛੱਡ ਕੇ ਚਲਾ ਜਾਵਾਂ, ਗੁੱਸਾ ਕਦੇ ਆਉਂਦੀ ਇਹ ਸੋਚ ਸੀਗੀ, ਪਰ ਕੀ ਆ ਉਸਨੂੰ ਕੀ ਆ ਖਤਮ ਕੀਤਾ, ਨਹੀਂ ਮੈਂ ਸੇਵਾ ਕਰਾਂਗਾ ਆਪਣੇ ਸਿਆਣਿਆਂ ਦੀ। ਹਾਲੇਲੂਇਆ। ਉਹ ਸੇਵਾ ਕੀਤੀ, ਅੱਜ ਉਹਦਾ ਮੈਂ ਪ੍ਰਤੀਫਲ ਪਾ ਰਿਹਾ। ਹਾਲੇਲੂਇਆ। ਇਸੇ ਲਈ ਕੀ ਆ, ਜੋ ਤੁਸੀਂ ਆਪਣੀ ਲਾਈਫ ਦੇ ਵਿੱਚ ਤੁਹਾਨੂੰ ਪਾਪ ਦਾ ਮੌਕਾ ਮਿਲ ਰਿਹਾ, ਗੁੱਸਾ ਕਰਕੇ ਤੁਸੀਂ ਆਪਣੀ ਆਸ਼ੀਨ ਨੂੰ ਗੁਆਉਣਾ ਚਾਹੁੰਦੇ ਪਰ ਤੁਸੀਂ ਨਹੀਂ ਕਰ ਰਹੇ, ਅਭਿਲਾਸ਼ਾ ਪ੍ਰਗਟ ਹੋ ਰਹੀ ਹੈ, ਤੁਸੀਂ ਬੋਲਦੇ ਆ, ਤੁਹਾਡਾ ਮਨ ਪਾਪ ਕਰਨ ਨੂੰ ਕਰ ਰਿਹਾ ਪਰ ਤੁਸੀਂ ਬੋਲ ਰਹੇ ਮੈਂ ਇਹ ਨਹੀਂ ਕਰਨਾ, ਮੌਕਾ ਮਿਲਿਆ ਤੁਸੀਂ ਨਹੀਂ ਕੀਤਾ। ਦੂਸਰੀ ਵਾਰ ਫਿਰ ਅਭਿਲਾਸ਼ਾ ਪ੍ਰਗਟ ਹੋ ਰਹੀ ਹੈ, ਤੁਸੀਂ ਫਿਰ ਨਾ ਕੀਤੀ। ਜਿੰਨਾ ਜਿੰਨਾ ਤੁਸੀਂ ਅਭਿਲਾਸ਼ਾ ਨੂੰ ਆਪਣੀ ਖੁਰਾਕ ਦਿੰਦੇ ਜਾ ਰਹੇ ਹੋ, ਉਹ ਵੱਧਦੀ ਜਾ ਰਹੀ ਹੈ। ਤੁਸੀਂ ਦੇਖਦੇ ਇੱਕ ਨਸ਼ਾ ਕਰਨ ਵਾਲਾ ਵਿਅਕਤੀ ਜਿੰਨਾ ਹੀ ਉਹ ਸਮਾਂ ਨਸ਼ਾ ਕਰਦਾ ਰਹਿੰਦਾ, ਹੌਲੀ ਹੌਲੀ ਰਾਤ, ਹੌਲੀ ਹੌਲੀ ਦਿਨ ਰਾਤ, ਹੌਲੀ ਹੌਲੀ ਸੂਬੇ ਉੱਠਣ ਤੋਂ ਹੀ ਸ਼ਰਾਬ ਤੋਂ ਸ਼ੁਰੂ। ਕਿਉਂ? ਉਹਦੀ ਅਭਿਲਾਸ਼ਾ ਨੂੰ ਜਿੰਨਾ ਹੀ ਉਹ ਪੂਰਾ ਕਰੀ ਜਾਂਦਾ ਆ, ਨਸ਼ੇ ਦੀ ਅਭਿਲਾਸ਼ਾ ਨੂੰ, ਉਨਾ ਹੀ ਉਹ ਨਸ਼ਾ ਵੱਧਦਾ ਜਾ ਰਿਹਾ। ਇੱਕ ਵਿਚਾਰ ਕਰਨ ਵਾਲਾ ਹੌਲੀ ਹੌਲੀ ਗਲਤ ਦੇਖ ਰਿਹਾ, ਹੌਲੀ ਹੌਲੀ ਗਲਤ ਸੰਬੰਧ ਵੀ ਚੱਲ ਜਾਂਦਾ, ਹੌਲੀ ਹੌਲੀ ਬਹੁਤ ਸਾਰੇ ਰਿਲੇਸ਼ਨ ਬਣਾ ਲੈਂਦਾ ਆ, ਹੌਲੀ ਹੌਲੀ, ਕਿਉਂਕਿ ਉਹਦੀ ਅਭਿਲਾਸ਼ਾ ਨੂੰ ਜਿੱਦਾਂ ਹੀ ਉਹ ਪੂਰੀ ਕਰੀ ਜਾ ਰਿਹਾ। ਸਾਨੂੰ ਕਿਸੇ ਨੇ ਮਨ ਕਰ ਰਿਹਾ, ਹੌਲੀ ਹੋ ਸਕਦਾ ਤੁਸੀਂ ਕਿਸੇ ਗਲਤ ਰਿਲੇਸ਼ਨ ਵਿੱਚ ਹੋ ਗਏ, ਤੁਸੀਂ ਕਿੰਨਾ ਫੋਨ ਤੇ ਗੱਲ ਕਰ ਰਿਹਾ, ਅੱਜ 5 ਮਿੰਟ ਕਰ ਰਿਹਾ, ਫਿਰ ਅੱਧਾ ਘੰਟਾ ਹੋਵੇਗਾ, ਫਿਰ ਘੰਟਾ ਹੋਵੇਗਾ, ਫਿਰ 2 ਘੰਟੇ ਹੋ ਗਏ, ਫਿਰ ਅੱਜ ਨੌਜਵਾਨ ਰਾਤ ਰਾਤ ਬਿਤਾਉਣਾ ਸ਼ੁਰੂ ਕਰ ਦਿੰਦੇ ਆ, 5-5 ਘੰਟੇ ਫੋਨ ਤੇ ਰਾਤ ਨੂੰ ਬਿਤਾਉਂਦੇ ਆ, ਅਤੇ ਬਾਅਦ ਚੋਂ ਕੀ ਹੁੰਦਾ ਤੁਸੀਂ ਜਾਣਦੇ। ਹਾਲੇਲੂਇਆ। ਬਾਅਦ ਚੋਂ ਇੰਨਾ ਉਹਦੇ ਵਿੱਚ ਫਸ ਜਾਂਦੇ ਕਿ ਮਰਨ ਤੱਕ ਉਹਨਾਂ ਦੀ ਲਾਈਫ ਆ ਜਾਂਦੀ ਆ, ਇੰਨਾ ਉਹ ਚੀਜ਼ ਨੂੰ ਜਿਸ ਚੀਜ਼ ਨੂੰ ਜ਼ਿਆਦਾ ਸਮੇਂ ਦਿੰਦੇ ਆ। ਜਦੋਂ 2 ਵਾਰੀ ਨਾ ਕਰਦੇ ਆ, 3 ਵਾਰੀ ਨਾ ਕਰਦੇ ਆ, ਇੱਕ ਦਿਨ ਉਹ ਅਭਿਲਾਸ਼ਾ ਖਤਮ ਹੋ ਜਾਵੇ ਕਿ ਤੁਸੀਂ ਪਾਪ ਤੋਂ ਆਜ਼ਾਦ ਹੋ ਜਾਓਗੇ। ਹਾਲੇਲੂਇਆ। ਇਹ ਗੱਲ ਹਰ ਇੱਕ ਨੂੰ ਦੱਸਣੀ ਜ਼ਰੂਰੀ ਆ, ਕਿਉਂਕਿ ਸਾਡੀ ਹਰ ਇੱਕ ਆਸ਼ੀਸ਼ ਦਾ ਰਿਜ਼ਲਟ ਪਵਿੱਤਰਤਾ ਦੇ ਵਿੱਚ ਆ। ਸਾਨੂੰ ਬਚਨ ਦੀ ਜਿੰਨੀਆਂ ਮਰਜ਼ੀ ਗੱਲਾਂ ਸਿਖਾਈਏ, ਜਦ ਤੱਕ ਇੱਕ ਪਿਓਰਟੀ ਦੇ ਵਿੱਚ ਲਾਈਫ ਨਹੀਂ ਆਉਂਦੀ, ਹਰ ਗੱਲ ਤੁਹਾਡੇ ਲਈ ਕੀ ਉੱਪਰੋਂ ਲੰਘੇਗੀ। ਜਦੋਂ ਪਵਿੱਤਰਤਾ ਵਿੱਚ ਤੁਸੀਂ ਬੈਠੇ ਆ, ਯਾਦ ਰੱਖਣਾ, ਜਦੋਂ ਮੈਂ ਹੋਲੀਨੈਸ ਦੇ ਵਿੱਚ ਬੈਠਿਆ ਵਧਿਆ, ਹਰ ਮੀਟਿੰਗ ਮੇਰੇ ਲਈ ਆਸ਼ੀਸ਼ ਹੁੰਦੀ ਸੀ। ਤੁਸੀਂ ਕਹਿੰਦੇ ਪ੍ਰਭੂ ਮੇਰਾ ਨਾਮ ਕਿਉਂ ਨਹੀਂ ਬੋਲਦਾ, ਮੇਰੇ ਲਈ ਭਵਿੱਖਬਾਣੀ ਕਿਉਂ ਨਹੀਂ ਹੁੰਦੀ, ਮੇਰੀ ਗਵਾਹੀ ਕਿਉਂ ਨਹੀਂ ਬਣਦੀ, ਹਰ ਐਤਵਾਰ ਦੇਖਦੇ ਆ 4 ਗਵਾਹੀਆਂ ਆ ਜਾਂਦੀਆਂ, 5 ਗਵਾਹੀਆਂ ਆ ਜਾਂਦੀਆਂ, ਮੇਰੀ ਸੇਮ ਪ੍ਰੋਬਲਮ ਦੀਆਂ, ਮੇਰੀ ਪ੍ਰੋਬਲਮ ਕਿਉਂ ਨਹੀਂ ਜਾ ਰਹੀ, ਮੇਰੀ ਇਹ ਲਾਈਫ ਦੇ ਵਿੱਚ ਕਿਉਂ ਨਹੀਂ ਹੋ ਰਿਹਾ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਤੁਸੀਂ ਪਿਓਰਟੀ 'ਚ ਵੱਧਦੇ ਆ, ਹਰ ਮੀਟਿੰਗ ਯਾਦ ਰੱਖਣਾ, ਤੁਸੀਂ ਕਹੋਗੇ ਹਰ ਮੀਟਿੰਗ ਮੇਰੇ ਲਈ ਆ, ਤੁਸੀਂ ਦੇਖੋਗੇ ਮੀਟਿੰਗ ਮੇਰੇ ਲਈ ਸੀ। ਹਾਲੇਲੂਇਆ। ਜਦੋਂ ਮੈਂ ਪਵਿੱਤਰਤਾ 'ਚ ਵਧਿਆ, ਜਿਸ ਮੀਟਿੰਗ ਦੇ ਵਿੱਚ ਜਾਣਾ ਮੈਨੂੰ ਬਹੁਤ ਹੁੰਦਾ ਸੀਗਾ, ਸਿੱਖਣ ਦਾ, ਵਧਣ ਦਾ ਚਾਹ, ਅਤੇ ਮੈਂ ਜਿਸ ਮੀਟਿੰਗ ਦੇ ਵਿੱਚ ਜਾਣਾ ਮੇਰੇ ਲਈ ਬਲੈਸਿੰਗ, ਮੇਰੇ ਲਈ ਪ੍ਰੋਫੈਸਰੀ, ਮੇਰੇ ਲਈ ਪ੍ਰੋਫੈਸਰੀ ਅੰਮ੍ਰਿਤ ਅੱਗੇ ਆ ਜਾਵੇ। ਹਾਲੇਲੂਇਆ। ਪ੍ਰਭੂ ਤੈਨੂੰ ਛੁਟਕਾਰੇ ਦੀ ਸੇਵਕ ਜਾਣ ਦੇਣ ਜਾ ਰਿਹਾ, ਤੇਰੀ ਹੁਣ ਬਲਾਡ ਸੇਵਕ ਦੀ ਹੈ, ਤੇਰੀ ਚਰਚ ਹੋਵੇ ਖੁਦ ਦੀ, ਹਰ ਮੀਟਿੰਗ ਦੇ ਵਿੱਚ ਬਲੈਸਿੰਗ ਬਲੈਸਿੰਗ, ਜਦੋਂ ਤੁਸੀਂ ਪਿਓਰਟੀ 'ਚ ਹੁੰਦੇ। ਹਾਲੇਲੂਇਆ। ਜਦੋਂ ਪਵਿੱਤਰਤਾ ਦੇ ਵਿੱਚ ਹੁੰਦੇ ਆ। ਹਾਲੇਲੂਇਆ। ਇਸ ਲਈ ਮੈਂ ਤੁਹਾਨੂੰ ਦੱਸਣਾ, ਲਾਈਫ ਦੇ ਵਿੱਚ ਪਵਿੱਤਰਤਾ ਦਾ ਹੋਣਾ ਤੁਹਾਡੇ ਲਈ ਬਹੁਤ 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 ਜ਼ਿਆਦਾ ਜ਼ਰੂਰੀ ਆ। ਬਾਈਬਲ ਵਿੱਚ ਲਿਖਿਆ ਪਰਮੇਸ਼ਵਰ ਪਵਿੱਤਰ ਆ, ਕੋਈ ਵੀ ਪਵਿੱਤਰਤਾ ਤੋਂ ਬਿਨਾਂ ਉਹਨੂੰ ਦੇਖ ਨਹੀਂ ਸਕਦਾ। ਜਦ ਤੁਸੀਂ ਦੇਖ ਹੀ ਨਹੀਂ ਸਕਦੇ ਉਹਨੂੰ ਪਵਿੱਤਰਤਾ ਤੋਂ ਬਿਨਾਂ, ਤਾਂ ਕੀ ਉਹਦੀਆਂ ਚੀਜ਼ਾਂ ਕਿੱਦਾਂ ਲੈ ਸਕਦੇ ਆ, ਕਿੱਦਾਂ ਉਹਦੇ ਹੱਥ ਦੀਆਂ ਚੀਜ਼ਾਂ ਆਸ਼ੀਸ਼ਾਂ ਨੂੰ ਲੈ ਸਕਦੇ ਆ, ਕਦੇ ਵੀ ਨਹੀਂ। ਹਾਲੇਲੂਇਆ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਪਣੇ ਪਾਪ ਨੂੰ ਨਾ ਕਰਨ ਦੀ ਕੋਸ਼ਿਸ਼ ਕਰੋ। ਇਹ ਬਾਬੇ ਚੇਲੇ ਵਾਲਾ ਕੰਮ ਨਹੀਂ ਹੈ ਕਿ ਤੁਸੀਂ ਆਏ ਆ ਜੀ, ਸਾਨੂੰ ਤਾਂ ਗਲਤ ਬੀਜ ਦੇ ਦਿੱਤਾ ਜੀ, ਇੰਨੇ ਦੀ ਪੂਜਾ ਕਰੋ, ਆਹ ਚੜਾ ਉਹ ਕਰਕੇ ਆਓ, ਤੁਹਾਡੇ ਜੀ ਕੰਮ ਬਣ ਜਾਣਗੇ। ਨਹੀਂ,
परमेश्वर कहता बाइबल लिखे परमेश्वर ने शुक्रवार मैं प्रचार दस रहा कि परमेश्वर ने अपने दास को पौलुस ने प्रचार में कहने लगे कि परमेश्वर ने अपने दास को तुम्हारे बीच में भेजा है कि तुम सबको बुराइयों से फेर कर तुम्हें आशीष दे। हालेलुया। क्यों अपने परमेश्वर ने अपने दास को साडे विच खड़ा किया है कि थानू बुराइयों तो फेर के थानू आशीष दे। बुराइयों तो फेर के लोग कहते बुराइयों तो नहीं फिरना चाहते, बस साडा काम हो जाए। पाप नहीं छड़ना चाहते, बुरा देखना नहीं छड़ना चाहते, बुरा बोलना नहीं छड़ना चाहते, नशा नहीं छड़ना चाहते, अपने अंदर कड़वाहट नहीं छड़ना चाहते, अपने अंदर जलन भावना नहीं छड़ना कड़ना चाहते, परमेश्वर के वचन की आज्ञाकारी नहीं करना चाहते, पर कहते परमेश्वर सानू आशीष दे। इदा नहीं, हालेलुया। तुसी परमेश्वर इदा कदे नहीं देंदा। तुसी देख लो तुसी दिंदे हो कि बच्चा तुहाडा कहना ना मन्ने तुसी दोगे उहनू। माँ बाप इत्थे बैठे होणगे, बच्चा तुहाडा कोई कहना ना मन्ने, अरे तुसी उहनू लिया लिया के चीज़ां दे जाओगे, इदा तां कदे नहीं हो सकदा। हालेलुया। तुसीं बोलदे आ बच्चा पढ़ लिख के पहले नंबर ते आ ते तैनू आ चीज लैके दवांगे, तैनू मोबाइल चाहिए दवांगे, तैनू बाइक चाहिए दवांगे, गड्डी चाहिए दवांगे। इदे परमेश्वर कहिंदा एक वारी मेरे करके मेरे क्रोस वल देख के पाप नू ना करके दिखा, एक वारी ना कर, दो वारी ना कर, मैं तेरे यही प्यार द्वारा तैनू ब्लैस करांगा। हालेलुया। परमेश्वर कहिंदा एक वारी बस पवित्रता चल के ता देख, मैनू खुश ता कर। हालेलुया। बाइबल दे विच लिखे कोई भी पवित्रता तो बिना परमेश्वर को खुश नहीं कर सकता। पवित्रता तो बिना तुसी कदे उन्हें प्रसन्न नहीं कर सकते जब तक तुहाडी लाइफ विच पवित्रता ही नहीं है। इसलिए मैं कई वेले दस्सा कि पवित्रता किदां तुहाडी लाइफ विच आनी है। अगे मैं एक दिन दस्सा कि किदां तुसी मिरेकल किदां कर सकते अपनी लाइफ दे विच। पवित्रता आनी है प्रार्थना दे विच, संगति दे विच। जिन्ना तुसी संगति दे विच रहोगे, चर्च मीटिंग अटेंड करोगे, करे अपना व्यक्तिगत संबंध परमेश्वर नाल बनाओगे, बाइबल विच परमेश्वर दी सुनोगे, उपवास रखोगे, अपने शरीर दी इच्छा नूं खत्म करोगे, जदों तुसीं इह चीज़ां करना शुरू करदे आ प्रभु दी संगति च रहिंदे तुहाडी लाइफ पवित्रता विच होना शुरू हो जांदी है। चर्च दे टीम दे बहुत सारे लड़के आ जिहड़े लगातार चर्च आउंदे आ, सवेरे शाम आउंदे, उह कहिंदे सी प्रभु दी संगति विच वध तों वध रहिंदे। हालेलुया। कदे लई? पवित्रता दे लई। हालेलुया। जिन्ने तुसीं पवित्रता विच चलदे आ बणे रहिंदे आ वो पवित्रता ही थी लाइफ के हौली हौली वधदी जाती है, वधदी जाती है। बाइबल के लिखा पवित्रता तो बिना कदे भी तुसी वो परमेश्वर तो लै नहीं सकते जो उसके हाथ के। हालेलुया। इसलिए मैं तुहानू दसदा बस इहनू अज तो बाद अपने पाप नू ना करना शुरू करो। नो बोलो, जो पाप का मौका बोल रहा नो बोलो, नो बोलो, नो बोलो। हालेलुया। इसी तरीके ने जो तुसी ना करोगे परमेश्वर तुहाडे तो प्रसन्न होगा, तुहानू आशीष देगा। हालेलुया। एक बार अपने स्थान से खड़े हो जाओ। अगे जो इस वचन आप पढ़ते हैं, हाँ, परंतु प्रत्येक व्यक्ति अपनी ही अभिलाषा से खींचकर परीक्षा में फंसता है, फिर अभिलाषा गर्भवती होकर पाप को जनती है, और जब पाप बढ़ जाता है तो मृत्यु को उत्पन्न करता है। बाइबल लिखा जो अभिलाषा गर्भवती होंगी वो पाप को जन्म देती है। पाप के नाल की होंगे? बाइबल लिखे पाप की मजदूरी मौत, दुख, बीमारियां, परेशानियां। कदों कदों पाप की मजदूरी मिलती है? जदों अभिलाषा साडी गर्भवती हुंदी, पाप नूं जन्म दे दिंदी। फिर पाप की है? मृत्यु नूं दुख, जो तुसीं अभिलाषा देख रहे हो तो क्यों नहीं है उहनूं जन्म दिता होया उहने अभिलाषा साडी ने। हालेलुया। इसलिए की है तुहानूं जदों आपां इसदी दो आयतां पढ़दे हां, हे मेरे भाइयो, जब तुम नाना प्रकार की परीक्षा में पढ़ो तो इसे पूरे आनंद की बात समझो। हुण की आ, अगर तुसी अज परीक्षा हुण मैं तुहानूं हल दसन जा रहा हां, इह तां मैं तुहानूं दस्सिया कि अगे आण वाली आशीषां तुसी किद्दां लैणियां चाहुंदे आ, लई मिलेगी तुहानूं। लिखिया प्रभु ने अपने दास नूं भेजिया, चर्च की आशीष किद्दां मिलदी आ? जिहड़े तुसी वचन सुणदे आ अते उहनूं मन्नदे आ, मन फिरांदे आ, तुहाडी आशीष आ जांदी आ। हालेलुया। जो कुछ मिलना तुहानूं, कोई नवे लोग अज आए तो मैं तुहानूं यही दसना चाहना, जो कुछ तुहानूं मिलना यह वचन ही तुहाडी हीलिंग आ। जे तुसीं वेट करदे कि मैं बाद चो आऊंगा तुहाडे सिर ते हाथ रखूंगा तुहाडे रोग दूर हो जाणगे, सब तो पहला तुहानूं परमेश्वर की सुनने की लोड़ आ। अगर ये तुसीं सुन लई, मनण दा वायदा कर दिता, तां जदों तुहाडे लई फेर होणी है परमेश्वर तुहाडी सुनेगा। हालेलुया। इसे तरह हुण जदों तुसीं परीक्षा दे विच पैंदे आ तां तुहानूं की करन दी लोड़ आ? अगर अज तुसी इस प्रॉब्लम दे विच हैगे आ, बाइबल विच लिखिया जदों याकूब 1:2 आयत लिखिया, हे मेरे भाइयो, जब तुम नाना प्रकार की परीक्षा में पढ़ो तो इसे पूरे आनंद की बात समझो। सब तो पहला अगर अज तुसी पाप दे विच आ, अज पछताप करना, एक तुसी फेर करोगे तुसी उस तो बाद क्योंकि अज प्रभु भोज की प्रार्थना सभा भी आ,
प्रभु शामिल होने तो पहला भी अगर किसी को गलती की तो माफी की लोड़ है। अज तो पहला जो कुछ भी होया माफी मंगियो बस दिलो प्रभु नो प्रभु मैं बहुत सारे मेनु पाप के मौके मिले मेरी अभिलाषावां गर्भवती हुई अभिलाषावां प्रगट होंगे रही गर्भवती होकर पाप नु जन्म दे रही है मेरी आशा मेरे कोल नहीं है अज मैं ब्लैस नहीं है ते उदो कहना परमेश्वर अज के प्रभु अज मैं तेरे को आया ते मैं जानता कि यीशु तू पापा नु माफ कर दा अज तुसी प्रार्थना करनी कि प्रभु हुण तक दे मेरे कीते हुए हर पाप नु माफ कर दे हालेलुया ता जेड़े वो पाप दे करन साडे उते अज परीक्षा आया मैं तुहानू पूरे फेथ दे नाल पूरे अधिकार दे नाल बोलदा अगर अज तुसी वो पाप तो सच्चे तरीके नाल मन फिराने आ अते लंबा समय पवित्रता विच चलण लई वायदा करदे आ अपने आप नूं मारदे आ कुटदे आ ਤੇ ਜਿਹੜੀ ਆਸ਼ਾ ਤੁਸੀਂ ਆਪਣੇ ਅੱਖਾਂ ਦੇ ਸਾਹਮਣੇ ਜਿਹੜੀ ਗੱਲ ਰੱਖੀ ਆ ਉਹਦਾ ਹੱਲ ਉਹਦੀ ਬਲੈਸਿੰਗ ਉਹਦੀ ਚੰਗਿਆਈ ਤੁਸੀਂ ਦੇਖੋਗੇ ਯਿਸੂ ਦੇ ਨਾਮ ਵਿੱਚ ਹਾਲੇਲੂਇਆ ਦੂਸਰੇ ਨੰਬਰ ਤੇ ਅਗਰ ਤੁਸੀਂ ਮਾਫੀ ਮੰਗ ਚੁੱਕੇ ਆ ਦੂਸਰੀ ਪ੍ਰੀਖਿਆ ਕਈ ਵੇਲੇ ਪਰਮੇਸ਼ਰ ਤੁਹਾਨੂੰ ਪਰਖਦਾ ਆ ਕਈ ਆਸ਼ੀਸ ਤੁਹਾਨੂੰ ਇਸ ਲਈ ਨਹੀਂ ਮਿਲਦੀ ਪਰਮੇਸ਼ਰ ਤੁਹਾਨੂੰ ਮਜ਼ਬੂਤ ਕਰਨਾ ਚਾਹੁੰਦਾ ਆ ਪਰਮੇਸ਼ਰ ਤੁਹਾਨੂੰ ਦੇਖਣਾ ਚਾਹੁੰਦਾ ਕਿ ਇਹ ਮੇਰੇ ਉੱਤੇ ਭਰੋਸਾ ਰੱਖਦਾ ਕਿ ਕੇਵਲ ਮੈਂ ਤੋਂ ਮੰਗਣੇ ਆਇਆ ਜਾਂ ਕਿ ਇਹ ਮੇਰੇ ਉੱਤੇ ਭਰੋਸਾ ਕਰਦਾ ਮੈਨੂੰ ਵੀ ਲੈਣਾ ਚਾਹੁੰਦਾ ਹਾਲੇਲੂਇਆ ਕਈ ਵੇਲੇ ਤੁਹਾਡੀ ਆਸ਼ੀਸ ਨੂੰ ਪਰਮੇਸ਼ਰ ਲੇਟ ਕਰਦਾ ਇਹਦਾ ਵਿਸ਼ਵਾਸ ਵਧੇ ਇਹ ਮੇਰੇ ਤੇ ਡਿਪੈਂਡ ਹੋ ਜਾਵੇ ਹਾਲੇਲੂਇਆ ਤੁਹਾਨੂੰ ਮਜ਼ਬੂਤ ਕਰਨ ਲਈ ਤਿਆਰ ਕਰਨ ਦੇ ਲਈ ਮੂਸਾ ਨੂੰ ਦੇਖੋ ਇਸਰਾਇਲੀਆਂ ਨੂੰ ਛੁਡਾਉਣ ਦੇ ਲਈ ਜਦੋਂ ਇਸਰਾਇਲੀ ਲੋਕ ਲੱਖਾਂ ਲੋਕ ਗੁਲਾਮੀ ਦੇ ਵਿੱਚ ਸੀ ਪ੍ਰਭੂ ਨੇ ਮੂਸਾ ਨੂੰ ਤਿਆਰ ਕੀਤਾ ਮੂਸਾ ਨੂੰ 40 ਸਾਲ ਲੱਗੇ ਤਿਆਰੀ ਦੇ ਵਿੱਚ ਪਰਮੇਸ਼ਰ ਨੂੰ 40 ਸਾਲ ਅਲੱਗ ਲਿਆ ਕੇ ਤਿਆਰ ਕੀਤਾ ਸੋਚ ਕੇ ਦੇਖੋ ਜਦੋਂ 40 ਸਾਲ ਲੱਗ ਰਹੇ ਉਦੋਂ ਇਸਰਾਇਲੀ ਕਿਤੇ ਬਹੁਤ ਖੁਸ਼ੀਆਂ ਦੇ ਵਿੱਚ ਸੀ ਉਹ 40 ਸਮੇਂ ਜਦ ਤੱਕ ਮੂਸਾ ਨਹੀਂ ਸੀ ਤਿਆਰ ਹੋਇਆ ਉਦ ਤੱਕ ਇਸਰਾਇਲੀ ਵੀ ਦੁੱਖਾਂ ਦੇ ਵਿੱਚ ਸੀ ਹਾਲੇਲੂਇਆ ਪਰ ਪ੍ਰਭੂ ਨੇ ਉਹਨੂੰ ਤਿਆਰ ਕੀਤਾ ਤੇ ਉਹਦੀ ਲਾਈਫ ਦੇ ਵਿੱਚ ਕੰਮ ਕੀਤਾ ਹਾਲੇਲੂਇਆ ਛੁਡਾਇਆ ਆਪਣੇ ਲੋਕਾਂ ਨੂੰ ਕਈ ਵੇਲੇ ਪਰਮੇਸ਼ਰ ਧੀਰਜ ਦੇ ਨਾਲ ਚੱਲਦਾ ਉਹਨੇ 6 ਦਿਨ ਵਿੱਚ ਆਕਾਸ਼ ਔਰ ਪ੍ਰਿਥਵੀ ਨੂੰ ਬਣਾ ਦਿੱਤਾ ਕਿ ਉਹਦੇ ਪਾਵਰ ਘੱਟ ਸੀ ਇੱਕ ਦਿਨ 'ਚ ਨਹੀਂ ਸੀ ਬਣਾ ਸਕਦਾ ਇਹ ਉਹਦਾ ਸਿਸਟਮ ਆ ਉਹਦਾ ਮਾਈਂਡ ਆ ਉਹਦੀ ਸੋਚ ਆ ਉਹ ਕਈ ਵੇਲੇ ਧੀਰਜ ਦੇ ਨਾਲ ਕੰਮ ਕਰਦਾ ਹਾਲੇਲੂਇਆ ਤੁਸੀਂ ਪਰਮੇਸ਼ਰ ਨੂੰ ਨਹੀਂ ਸਿਖਾ ਸਕਦੇ ਪ੍ਰਭੂ ਤੈਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਇਦਾਂ ਕਰਨਾ ਚਾਹੀਦਾ ਹਾਲੇਲੂਇਆ ਇਸ ਲਈ ਗੋਡ ਟਾਈਮ ਬੈਸਟ ਟਾਈਮ ਔਰ ਮੈਂ ਤੁਹਾਨੂੰ ਦੱਸਦਾ ਜਦੋਂ ਦੋ ਆਇਤ ਵਿੱਚ ਲਿਖਿਆ ਜਬ ਤੁਮ ਨਾਨਾ ਪ੍ਰਕਾਰ ਕੀ ਪ੍ਰੀਖਿਆ ਮੈਂ ਪੜੋ ਤੋ ਇਸੇ ਪੂਰੇ ਆਨੰਦ ਦੀ ਬਾਤ ਸਮਝੋ ਜੇ ਜਾਣ ਕਰਕੇ ਤੁਹਾਡੇ ਵਿਸ਼ਵਾਸ ਕੇ ਪਰਖੇ ਜਾਣੇ ਸੇ ਧੀਰਜ ਉਤਪਨ ਹੁੰਦਾ ਹੈ ਉਦੋਂ ਆਨੰਦ ਦੀ ਗੱਲ ਸਮਝੋ ਅੱਜ ਤੁਸੀਂ ਪ੍ਰੀਖਿਆ ਦੇ ਵਿੱਚ ਦੁੱਖ ਦੀ ਗੱਲ ਨਹੀਂ ਇਹਨੂੰ ਅੱਜ ਇੱਕ ਆਨੰਦ ਦੀ ਆਪਣੇ ਚਿਹਰੇ ਤੇ ਜ਼ਮਾਇਲ ਲੈ ਕੇ ਔਰ ਕਹੋ ਇਹ ਇੱਕ ਆਨੰਦ ਦੀ ਗੱਲ ਆ ਕਿਉਂ ਤੁਸੀਂ ਕਹੋਗੇ ਦੁੱਖ ਆਇਆ ਪਰ ਆਨੰਦ ਦੀ ਗੱਲ ਇਹ 'ਚ ਕਿਹੜੀ ਆ ਮੈਂ ਬਚਨ ਵਿੱਚੋਂ ਦੱਸਦਾ ਆਨੰਦ ਦੀ ਗੱਲ ਕਿਹੜੀ ਹੈ ਜੇ ਜਾਣ ਕੇ ਤੁਹਾਡੇ ਵਿਸ਼ਵਾਸ ਕੇ ਪਰਖੇ ਜਾਣੇ ਸੇ ਧੀਰਜ ਉਤਪਨ ਹੁੰਦਾ ਹੈ ਤੁਹਾਡਾ ਵਿਸ਼ਵਾਸ ਕਈ ਵੇਲੇ ਪਰਖ ਰਿਹਾ ਪ੍ਰਭੂ ਤੁਹਾਨੂੰ ਦੇਣ ਤੋਂ ਪਹਿਲਾਂ ਯਾਦ ਰੱਖੋ ਪ੍ਰਭੂ ਪਹਿਲਾਂ ਕੋਈ ਵੀ ਆਸ਼ੀਸ਼ ਦੇਣ ਤੋਂ ਬਾਅਦ ਆਪਣੇ ਦਾਸ ਨੂੰ ਉਠਾਉਣ ਤੋਂ ਬਾਅਦ ਆਪਣੇ ਦਾਸ ਨੂੰ ਇਸਤੇਮਾਲ ਕਰਨ ਤੋਂ ਬਾਅਦ ਪਹਿਲਾਂ ਉਹਨੂੰ ਕੀ ਆ ਪਰਖਦਾ ਆ ਫਿਰ ਉਹਨੂੰ ਆਪਣੀ ਅਨਾਇੰਟਿੰਗ ਦਿੰਦਾ ਆ ਹਾਲੇਲੂਇਆ ਇਸ ਲਈ ਸਾਨੂੰ ਆਸ਼ੀਸ਼ ਦੇਣ ਤੋਂ ਪਹਿਲਾਂ ਪਰਮੇਸ਼ਰ ਤੁਹਾਨੂੰ ਪਰਖਦਾ ਆ ਪਹਿਲਾਂ ਕਿ ਤੁਸੀਂ ਉਹਦੇ ਯੋਗ ਹੋ ਕਿ ਤੁਸੀਂ ਉਹਦਾ ਸਹੀ ਇਸਤੇਮਾਲ ਕਰੋਗੇ ਔਰ 4 ਆਇਤ ਵਿੱਚ ਲਿਖਿਆ ਪਰ ਧੀਰਜ ਕੋ ਆਪਣਾ ਪੂਰਾ ਕੰਮ ਕਰਨੇ ਦੋ ਕਿ ਤੁਮ ਪੂਰੇ ਸਿੱਧ ਹੋ ਜਾਓ ਕਿ ਤੁਮ ਮੇ ਕਿਸੇ ਬਲੀ ਬਾਤ ਕੀ ਕਮੀ ਨਾ ਹੋ ਬਾਈਬਲ ਜੀ ਕਹਿੰਦੀ ਧੀਰਜ ਨੂੰ ਆਪਣਾ ਕੰਮ ਕਰਨ ਦੋ ਤਾਂ ਜੋ ਤੁਸੀਂ ਸਿੱਧ ਹੋ ਜਾਓ ਅਤੇ ਤੁਹਾਡੇ ਵਿੱਚ ਕਿਸੇ ਭਲੀ ਗੱਲ ਦੀ ਕਮੀ ਨਾ ਹੋਵੇ ਹਾਲੇਲੂਇਆ ਤੁਸੀਂ ਸੋਚਦੇ ਹੋਗੇ ਹਮੇ ਰੋਟੀ ਚਰਚ ਆ ਰਹੇ ਹਾਂ ਪਵਿੱਤਰਤਾ ਵਿੱਚ ਚੱਲ ਰਹੇ ਹਾਂ ਪ੍ਰਾਰਥਨਾ ਵਿੱਚ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਮੇਰਾ ਵੀਜ਼ਾ ਕਿਉਂ ਨਹੀਂ ਲੱਗਦਾ ਕਿਉਂ ਨਹੀਂ ਮੈਂ ਮੇਰਾ ਕੰਮ ਬਣ ਰਿਹਾ ਪਰਮੇਸ਼ਰ ਪਤਾ ਕੀ ਕਰਿਆ ਕਹਿੰਦਾ ਧੀਰਜ ਨੂੰ ਆਪਣਾ ਕੰਮ ਕਰਨ ਦੇ ਤਾਂ ਜੋ ਤੁਮ ਸਿੱਧ ਹੋ ਜਾਓ ਉਹ ਤੁਮੇ ਕਿਸੇ ਬਗਲੀ ਵਸਤੂ ਦੀ ਕਮੀ ਨਾ ਹੋ ਪਰਮੇਸ਼ਰ ਜਾਣਦਾ ਮੈਂ ਤੁਹਾਨੂੰ ਇੱਕ ਪਰਮੇਸ਼ਰ ਦੇ ਇੱਕ ਇਗਜ਼ਾਮਪਲ ਦੁਆਰਾ ਪਰਮੇਸ਼ਰ ਦੇ ਮਾਈਂਡ ਨੂੰ ਸਮਝਣ ਦੱਸਣ ਦੀ ਕੋਸ਼ਿਸ਼ ਕਰਦਾ ਤੁਸੀਂ ਅੱਜ ਬੈਠੇ ਤਾਂ ਤੁਸੀਂ ਕਹਿੰਦੇ ਮੇਰਾ ਵੀਜ਼ਾ ਨਹੀਂ ਲੱਗਦਾ ਪ੍ਰਭੂ ਲੇਟ ਪਤਾ ਕਿਉਂ ਕਰ ਰਿਹਾ ਪ੍ਰਭੂ ਨੂੰ ਪਤਾ ਅੱਜ ਇਹ ਕਮਜ਼ੋਰ ਹਜਮੀ ਨਾ ਹੋਇਆ ਇਹਨੂੰ ਚਰਚ ਆਉਂਦੇ ਹੋਏ ਅੱਜ ਇਹਦਾ ਮੈਂ ਕੰਮ ਬਣਾਤਾ ਇਹ ਬਾਹਰ ਚਲ ਗਿਆ ਇਹਨੂੰ ਆਸ਼ੀਸ ਤਾਂ ਮੈਂ ਦਿੱਤੀ ਆ ਬਾਹਰ ਜਾਵੇਗਾ ਉੱਥੇ ਕੋਈ ਪ੍ਰੇਅਰ ਨਹੀਂ ਕਰੇਗਾ ਕੋਈ ਸੰਗਤੀ ਨਹੀਂ ਮਿਲੂਗੀ ਇੱਦਾਂ ਲੋਕ ਨਹੀਂ ਮਿਲਣਗੇ ਚਰਚ ਦੀ ਸੰਗਤੀ ਨਹੀਂ ਮਿਲੇਗੀ ਅਤੇ ਉੱਥੇ ਅਲੱਗ ਤਰ੍ਹਾਂ ਦੀ ਦੁਨੀਆ ਦੇ ਵਿੱਚ ਜਾ ਕੇ ਉੱਥੇ ਗਲਤ ਦੇਖੇਗਾ ਗਲਤ ਸੋਚੇਗਾ ਗਲਤ ਕੰਮ ਕਰੇਗਾ ਗਲਤ ਸੰਗਤ 'ਚ ਪੈ ਜਾਵੇਗਾ ਅਤੇ ਤੂੰ ਪਾਪ ਨਾਲ ਲੜਨ ਦੀ ਸ਼ਕਤੀ ਨਹੀਂ ਹੋਵੇਗੀ ਇਸ ਲਈ ਜਦੋਂ ਤੁਸੀਂ ਕਈ ਬਾਹਰ ਜਾਂਦੇ ਬਲੈਸਿੰਗ ਮਿਲਦੀ ਆ ਪਰ ਉੱਥੇ ਗਲਤ ਸੰਗਤ 'ਚ ਪੈ ਕੇ ਨਸ਼ਿਆਂ ਦੇ ਵਿੱਚ ਪੈ ਕੇ ਗਲਤ ਤਰੀਕੇ ਨਾਲ ਗਲਤ ਕੰਮਾਂ ਦੇ ਵਿੱਚ ਪੈ ਕੇ ਆਪਣੀ ਆਸ਼ੀਸ਼ ਨੂੰ ਗਵਾ ਦਿੰਦੇ ਪਿਛਲਾ ਮੈਸੇਜ ਵੀ ਜੋ ਪਿਛਲੇ ਸੰਡੇ ਦਾ ਮੈਸੇਜ ਮੈਂ ਦੱਸਿਆ ਸੀ ਕਿ ਪਾਪ ਆਉਣ ਵਾਲੀ ਆਸ਼ੀਸ਼ ਕੋ ਖਤਮ ਕਰਤਾ ਹੈ ਪਾਪ ਆਉਣ ਵਾਲੀ ਆਸ਼ੀਸ਼ ਕੋ ਖਤਮ ਕਰ ਦਿੱਤਾ ਹੈ ਅਤੇ ਕੀ ਆ ਹੁਣ ਉੱਥੇ ਤੁਸੀਂ ਗਏ ਪ੍ਰਭੂ ਨੇ ਦਿੱਤਾ ਪਰ ਉੱਥੇ ਤੁਸੀਂ ਪਾਪ ਕੀਤਾ ਪਾਪ ਦੇ ਕਾਰਨ ਪ੍ਰੀਖਿਆ ਆਈ
ਸਾਡੀ ਉਹ ਆਸ਼ੀਸ਼ ਚਲੇ ਗਈ। ਇਸ ਲਈ ਪ੍ਰਭੂ ਸਾਨੂੰ ਕਦੇ ਵੀ ਯਾਦ ਰੱਖਣਾ, ਕੋਈ ਵੀ ਆਸ਼ੀਸ਼ ਟੈਂਪਰਰੀ ਨਹੀਂ ਦਿੰਦਾ, ਉਹ ਪੱਕੀ ਅਤੇ ਮਜ਼ਬੂਤ ਦੇਣਾ ਚਾਹੁੰਦਾ। ਇਸ ਲਈ ਟਾਈਮ ਲੱਗ ਰਿਹਾ, ਉਹ ਚਾਹੁੰਦਾ ਮੇਰਾ ਬੇਟਾ ਮਜ਼ਬੂਤ ਹੋ ਜਾਵੇ, ਬੰਦਗੀਆਂ ਸੁਣੇ, ਵਰਸ਼ਿਪ ਦੇ ਵਿੱਚ ਜਾਵੇ, ਆਤਮਾ ਦੇ ਬਣੇ, ਲਗਾਤਾਰ ਪਵਿੱਤਰਤਾ ਚੱਲੇ, ਵਚਨ ਸਿੱਖੇ, ਇਹਨੂੰ ਪਤਾ ਲੱਗੇ ਕਿੱਦਾਂ ਪ੍ਰਾਰਥਨਾ ਕਰਨੀ, ਕਿੱਦਾਂ ਵਚਨ ਪੜ੍ਹਨਾ, ਮੇਰੀ ਹਜ਼ੂਰੀ 'ਚ ਰਹਿਣਾ, ਫਿਰ ਜਦੋਂ ਉਪਮਾ ਜਿੱਥੇ ਮਰਜ਼ੀ ਚੱਲ ਜਾਵੇ ਉੱਥੇ ਵੀ ਪਾਪ ਇਹਨੂੰ ਬੁਲਾ ਨਹੀਂ ਸਕਦਾ। ਹਲੇਲੂਇਆ, ਪ੍ਰਭੂ ਤੁਹਾਨੂੰ ਮਜ਼ਬੂਤ ਕਰ ਰਿਹਾ ਹੁੰਦਾ। ਤੁਸੀਂ ਸੋਚ ਰਹੇ ਪ੍ਰਭੂ ਕਿਉਂ ਇੱਦਾਂ ਹੋ ਰਿਹਾ, ਇਹ ਮੈਂ ਤੁਹਾਨੂੰ ਇੱਕ ਦੀ ਲਾਈਫ, ਇਹ ਉਹਨਾਂ ਲੋਕਾਂ ਦੀ ਗੱਲ ਦੱਸੀ ਜਿਹੜਾ ਸੋਚ ਰਹੇ ਮੇਰਾ ਫੌਰਨ ਦਾ ਕੰਮ ਕਿਉਂ ਨਹੀਂ ਬਣ ਰਿਹਾ। ਇੱਥੇ ਹਰ ਇੱਕ ਦੀ ਲਾਈਫ ਲਈ ਪਰਮੇਸ਼ਰ ਦਾ ਮਾਇੰਡ ਆ। ਜਦ ਤੱਕ ਤੁਸੀਂ ਪਰਮੇਸ਼ਰ ਦੇ ਕੰਮ ਕਰਨ ਦੇ ਤਰੀਕੇ ਨੂੰ ਨਹੀਂ ਜਾਣਦੇ ਨਾ, ਤੁਸੀਂ ਲੈ ਨਹੀਂ ਪਾਓਗੇ ਉਹਦੇ ਕੋਲੋਂ ਆਸ਼ੀਸ਼ਾਂ। ਯਾਦ ਰੱਖੋ, ਪਰਮੇਸ਼ਰ ਤੋਂ ਲੈਣ ਦੇ ਲਈ ਉਹਦੇ ਮਾਇੰਡ ਨੂੰ ਸਮਝਣ ਦੀ ਲੋੜ ਆ। ਪ੍ਰਭੂ ਦਿੰਦਾ ਕਿੱਦਾਂ ਹੈ, ਪ੍ਰਭੂ ਧੀਰਜ ਕਿਉਂ ਰੱਖਦਾ, ਲੇਟ ਕਿਉਂ ਦਿੰਦਾ। ਪ੍ਰਭੂ ਦੇ ਅਗਰ ਮਾਇੰਡ ਨੂੰ ਤੁਸੀਂ ਸਮਝ ਗਏ ਤਾਂ ਕਦੇ ਵੀ ਤੁਸੀਂ ਰੋਵੋਗੇ ਨਹੀਂ ਆਪਣੀ ਲਾਈਫ ਦੇ ਵਿੱਚ। ਹਾਲੇਲੂਇਆ, ਕਦੇ ਤੁਸੀਂ ਰੋਵੋਗੇ ਨਹੀਂ ਫਿਰ। ਤੇ ਬਾਈਬਲ ਦੇ ਵਿੱਚ ਕੀ ਲਿਖਿਆ, ਧੀਰਜ ਕੋ ਆਪਣਾ ਪੂਰਾ ਕੰਮ ਕਰਨੇ ਦੋ ਕਿ ਤੁਮ ਪੂਰੇ ਸਿੱਧ ਹੋ ਜਾਓ, ਤੁਮ ਮੈਂ ਕਿਸੇ ਬਲੀ ਵਸਤੂ ਕੀ ਕਮੀ ਨਾ ਹੋ। ਔਰ ਉਸ ਤੋਂ ਬਾਅਦ ਜਦੋਂ ਆਪਾਂ 5:10 ਨੂੰ ਲਿਖਦੇ ਹਾਂ, ਪੜ੍ਹਦੇ ਹਾਂ, ਹੇ ਭਾਈਓ, ਜਿਨ ਭਵਿਸ਼ਵਕਤਾਓਂ ਨੇ ਪ੍ਰਭੂ ਕੇ ਨਾਮ ਸੇ ਬਾਤ ਕੀ, ਉਨਕੇ ਦੁੱਖ ਉਠਾਨੇ ਔਰ ਧੀਰਜ ਦਰਨੇ ਕੋ ਇੱਕ ਆਦਰਸ਼ ਸਮਝੋ। ਯਾਕੂਬ ਦੇ ਵਿੱਚ ਲਿਖਿਆ ਕਿ ਜਿਹਨਾਂ ਭਵਿਸ਼ਵਕਤਾ ਨੇ, ਬਾਈਬਲ ਦੇ ਵਿੱਚ ਜਿੰਨੀਆਂ ਵੀ ਸਟੋਰੀਆਂ ਨੂੰ ਪੜ੍ਹਦੇ ਹਾਂ, ਮੂਸਾ ਨੂੰ, ਦਾਊਦ ਨੂੰ, ਦੈਨੀਅਲ ਨੂੰ, ਸਦਰਕ ਮੇਸ਼ਕ ਅਬਦਨਗੋ ਨੂੰ, ਜਿਹਨਾਂ ਨੂੰ ਵੀ ਪੜ੍ਹਦੇ ਹਾਂ ਤੁਸੀਂ, ਗਿਦੋਨ ਨੂੰ, ਜਾਂ ਹੋਰ ਬਹੁਤ ਸਾਰੇ ਦਾਸ ਦੇ, ਉਹਨਾਂ ਦੀ ਸਟੋਰੀ ਵਿੱਚ, ਉਹਨਾਂ ਦੇ ਬਾਈਬਲ 'ਚ ਲਿਖਿਆ, ਧੀਰਜ ਨੂੰ ਦੇਖੋ ਕਿੱਦਾਂ ਉਹਨਾਂ ਨੇ ਧੀਰਜ ਰੱਖਿਆ, ਉਹਨਾਂ ਦੀ ਲਾਈਫ 'ਚ ਕੰਮ ਹੋਇਆ। ਅਤੇ 11 ਵਿੱਚ ਲਿਖਿਆ, ਔਰ ਦੇਖੋ ਹਮ ਧੀਰਜ ਦਰਨੇ ਕੋ ਦਰਨੇ ਕਹਿਤੇ ਹੈ, ਤੁਮਨੇ ਜਾਕੂਬ ਕੇ ਧੀਰਜ ਕੇ ਵਿਸ਼ੇ ਮੇਂ ਤੋ ਸੁਨਾ ਹੀ ਹੈ, तुमने अयूब के धीरज के विषय में तो सुना ही है कि प्रभु की ओर से जो उसका प्रतिफल हुआ उसे भी जान लिया है। ਜਾਕੂਬ ਕਹਿੰਦਾ ਤੁਸੀਂ ਅਜੂਬ ਦੇ ਧੀਰਜ ਨੂੰ ਦੇਖਿਆ ਹੀ ਆ, ਅਜੂਬ ਨੇ ਧੀਰਜ ਰੱਖਿਆ, ਉਹਦੇ ਉੱਤੇ ਦੁੱਖ ਆਈ, ਪਰੇਸ਼ਾਨੀ ਆਈ, ਪਰ ਫਿਰ ਵੀ ਉਹਨੇ ਪਾਪ ਨਹੀਂ ਕੀਤਾ, ਉਹਨੇ ਧੀਰਜ ਰੱਖਿਆ ਤੇ ਤੁਸੀਂ ਉਹਦਾ ਪ੍ਰਤੀਫਲ ਵੀ ਕਹਿੰਦੇ ਦੇਖਿਆ ਹੀ ਆ। ਹਾਲੇਲੂਇਆ, ਇਸੇ ਤਰੀਕੇ ਦੇ ਨਾਲ ਜਦੋਂ ਆਪਾਂ 1:12 ਆਇਤ ਨੂੰ ਪੜ੍ਹਦੇ, ਇਹਦੇ ਵਿੱਚ ਲਿਖਿਆ, ਧੰਨੇ ਹੈ ਵਹਿ ਮਨੁੱਖ ਜੋ ਪ੍ਰੀਖਿਆ ਮੇਂ ਸਥਿਰ ਰਹਿਤਾ ਹੈ। ਹੁਣ ਕੀ ਕਰਨ ਦੀ ਲੋੜ ਆ ਧੀਰਜ ਦੇ ਵਿੱਚ? ਧੀਰਜ ਰੱਖਣਾ ਸਭ ਤੋਂ ਪਹਿਲਾਂ ਆਪਣੀ ਗਵਾਹੀ ਦੇ ਲਈ ਧੀਰਜ ਰੱਖੋ, ਵੇਟ ਕਰੋ, ਅੱਜ ਨਹੀਂ ਤਾਂ ਅਗਲੇ ਸੰਡੇ ਤੱਕ, ਮਹੀਨੇ ਵਿੱਚ ਪ੍ਰਭੂ ਕਰੇਗਾ। ਹਾਲੇਲੂਇਆ, ਤੁਹਾਨੂੰ ਖਾਲੀ ਨਹੀਂ ਛੱਡੇਗਾ, ਕਰੇਗਾ ਤਾਂ ਕਰੇਗਾ ਹੀ, ਖਾਲੀ ਤੁਹਾਨੂੰ ਛੱਡੇਗਾ ਨਹੀਂ, ਪਰ ਉਹਨੂੰ ਆਪਣੇ ਟਾਈਮ ਨਾਲ ਕੰਮ ਕਰਨ ਦਿਓ। ਹਾਲੇਲੂਇਆ, ਇਹਦੇ ਵਿੱਚ ਲਿਖਿਆ 12 ਦੇ ਵਿੱਚ, ਧੰਨੇ ਹੈ ਉਹ ਮਨੁੱਖ ਜੋ ਪ੍ਰੀਖਿਆ ਮੇਂ ਸਥਿਰ ਰਹਿਤਾ ਹੈ। ਸਥਿਰ ਮਤਲਬ ਖੜਾ ਰਹਿੰਦਾ। ਪ੍ਰਭੂ ਕਹਿੰਦਾ ਧੰਨ ਆ ਉਹ ਬੰਦਾ ਜਿਹਦੀ ਜਦੋਂ ਪ੍ਰੀਖਿਆ ਹੁੰਦੀ ਆਪਣੀ ਪ੍ਰੀਖਿਆ ਵਿੱਚ ਖੜਾ ਰਹਿੰਦਾ ਆ, ਆਪਣੀ ਪ੍ਰੀਖਿਆ ਵਿੱਚ ਖੜਿਆ ਰਹਿੰਦਾ, ਪਾਪ ਨਹੀਂ ਕਰਦਾ, ਲਗਾਤਾਰ ਪਵਿੱਤਰਤਾ ਵੀ ਚੱਲਦਾ ਰਹਿੰਦਾ, ਕੋਈ ਵੀ ਹਿਲਾਤ ਦਿਆ, ਕਿਸੇ ਤਰ੍ਹਾਂ ਵੀ ਲਾਤਾ, ਕੋਈ ਬੀਜਾ ਨਹੀਂ ਲੱਗ ਰਿਹਾ, ਕੋਈ ਚੰਗਿਆਈ ਨਹੀਂ ਹੋ ਰਹੀ, ਫਿਰ ਵੀ ਦੁਖੀ ਹੋ ਕੇ ਪਾਪ ਨਹੀਂ ਕਰਦਾ ਅਤੇ ਖੜਾ ਰਿਹਾ ਪਰਮੇਸ਼ੁਰ ਦੇ, ਪਰਮੇਸ਼ੁਰ ਦੇ ਵੱਲੋਂ ਆਪਣੇ ਉਧਾਰ ਨੂੰ ਦੇਖ ਰਿਹਾ ਆ। ਧੰਨੇ ਹੈ ਜੋ ਪ੍ਰੀਖਿਆ ਮੇਂ ਸਥਿਰ ਰਹਿਤਾ ਹੈ, ਕਿਉਂਕਿ ਵਹਿ ਖਰਾ ਨਿਕਲ ਕਰ ਜੀਵਨ ਕਾ ਵਹਿ ਮੁਕਤ ਪਾਏਗਾ, ਜਿਸ ਕੀ ਪ੍ਰਤੀਗਿਆ ਪ੍ਰਭੂ ਨੇ ਆਪਣੇ ਪ੍ਰੇਮ ਰੱਖਣੇ ਵਾਲੋ ਕੇ ਸੇ ਕੀ ਹੈ। ਹਾਲੇਲੂਇਆ, ਬਾਈਬਲ ਵਿੱਚ ਲਿਖਿਆ ਉਹ ਜਦੋਂ ਪ੍ਰੀਖਿਆ ਵਿੱਚ ਖੜੇ ਰਹੇਗਾ ਉਹ ਮੁਕਤ ਪਾਵੇਗਾ, ਉਹ ਪ੍ਰਭੂ ਤੋਂ ਆਸ਼ੀਸ਼ ਪਾਵੇਗਾ ਜਿਹੜੇ ਪਰਮੇਸ਼ਰ ਨੇ ਆਪਣੇ ਪ੍ਰੇਮ ਰੱਖਣੇ ਵਾਲੇ ਰੱਖੀ ਹੋਈ ਆ। ਹਾਲੇਲੂਇਆ, ਬਾਈਬਲ ਦੇ ਵਿੱਚ ਲਿਖਿਆ ਜੋ ਬਾਤੇ ਆਂਖੋਂ ਨੇ ਨਹੀਂ ਦੇਖੀ, ਜੋ ਬਾਤੇ ਕਾਨੋਂ ਨੇ ਨਹੀਂ ਸੁਣੀ, ਜੋ ਬਾਤੇ ਮਨੁੱਖ ਕੇ ਚਿੱਤ ਮੇਂ ਵੀ ਨਹੀਂ, ਵਹੀ ਬਾਤੇ ਹੈ ਜੋ ਪਰਮੇਸ਼ਰ ਨੇ ਆਪਣੇ ਪ੍ਰੇਮ ਰੱਖਣੇ ਵਾਲੋਂ ਕੇ ਲਈ ਤਿਆਰ ਕੀ ਹੈ। ਹਾਲੇਲੂਇਆ, ਜੋ ਤੁਹਾਡੀ ਅੱਖਾਂ ਨੇ ਨਹੀਂ ਦੇਖੀਆਂ, ਕੰਨਾਂ ਨੇ ਕਦੇ ਸੁਣੀਆਂ ਨਹੀਂ, ਜੋ ਤੁਹਾਡੇ ਚਿੱਤ ਵਿੱਚ ਵੀ ਨਹੀਂ, ਕਿੱਦਾਂ ਹੋ ਸਕਦਾ, ਉਹ ਪਰਮੇਸ਼ਰ ਨੇ ਆਪਣੇ ਪ੍ਰੇਮ ਰੱਖਣੇ ਵਾਲਿਆਂ ਲਈ ਤਿਆਰ ਕੀਤੀਆਂ ਹੋਈਆਂ ਸਾਡੇ ਲਈ ਗੱਲਾਂ। ਹਾਲੇਲੂਇਆ, ਬਸ ਕੇਵਲ ਪਿਆਰ ਕਰੋ ਪਰਮੇਸ਼ਰ ਨੂੰ, ਪਿਆਰ ਦਿਖਾਓ ਆਪਣਾ, ਪਿਆਰ ਕਿੱਦਾਂ ਦਿਖਾਓਗੇ, ਆਗਿਆਕਾਰੀ ਕਰਕੇ, ਇਹ ਗੱਲਾਂ ਤੇ ਚੱਲ ਕੇ, ਲਗਾਤਾਰ ਪਵਿੱਤਰਤਾ ਵਿੱਚ ਚੱਲ ਕੇ। ਹਾਲੇਲੂਇਆ, ਔਰ ਉਸ ਤੋਂ ਬਾਅਦ ਕੀ ਲਿਖਿਆ ਹੋਇਆ, ਲਾਸਟ ਕਰਾਂਗੇ। ਹਾਲੇਲੂਇਆ, ਇਸ ਲਈ ਤੁਸੀਂ ਸਮਝ ਚੁੱਕੇ ਆ ਕਿ ਕੀ ਕਰਨਾ, ਧੀਰਜ ਰੱਖਣਾ, ਜਦੋਂ ਪ੍ਰੀਖਿਆ ਆਈ ਆਨੰਦ ਸਮਝੋ, ਪ੍ਰਭੂ ਤੂੰ ਕੰਮ ਕਰ ਬਸ। ਹਾਲੇਲੂਇਆ, ਬਾਈਬਲ ਜੀ ਕੇ ਪਰਮੇਸ਼ਰ ਦੇ ਸਾਹਮਣੇ ਚੁੱਪ ਹੋ ਜਾਓ, ਬਸ ਚੁੱਪ ਕਰਕੇ ਆਪਣੇ ਉਧਾਰ ਨੂੰ ਦੇਖ। ਹਾਲੇਲੂਇਆ, ਜੋਸ਼ਾਪਾਤ ਨੂੰ ਪ੍ਰਭੂ ਨੇ ਕੀ ਕਿਹਾ ਸੀ, ਬਸ ਜੋਸ਼ਾਪਾਤ ਇਹ ਲੜਾਈ ਹੁਣ ਤੇਰੀ ਨਹੀਂ ਆ, ਤੂੰ ਮੇਰੇ ਸਾਹਮਣੇ ਆਇਆ, ਜਦੋਂ ਵੀ ਤੁਸੀਂ ਪਵਿੱਤਰਤਾਈ ਦੇ ਵਿੱਚ ਵਧੋਗੇ, ਤੁਸੀਂ 10 ਦਿਨ ਚੱਲਦੇ ਆ ਗਿਰ ਜਾਂਦੇ ਆ, 10 ਦਿਨ ਪ੍ਰਾਰਥਨਾ ਕਰਦੇ ਰੁਕ ਜਾਂਦੇ ਆ, 20 ਦਿਨ ਕਰਦੇ ਰੁਕ ਜਾਂਦੇ ਆ, ਜਦੋਂ ਤੁਸੀਂ ਮਹੀਨਾ ਕੁ ਟੱਪੋਗੇ ਪਵਿੱਤਰਤਾ ਵਿੱਚ, ਲਗਾਤਾਰ ਮਹੀਨਾ ਪ੍ਰਾਰਥਨਾ ਕਰੋਗੇ, ਇਹ ਪ੍ਰਭੂ ਪਤਾ ਕੀ ਕਵੇਗਾ, ਇਹ ਜਿਹੜੀ ਤੂੰ ਆਪਣੀ ਅੱਖਾਂ ਦੇ ਸਾਹਮਣੇ ਪ੍ਰੋਬਲਮ ਰੱਖੀ ਆ, ਇਹ ਪ੍ਰੋਬਲਮ ਦੇ ਨਾਲ ਲੜਾਈ ਹੁਣ ਤੇਰੀ ਨਹੀਂ ਆ, ਮੇਰੀ ਆ, ਬਸ ਤੂੰ ਚੁੱਪ ਕਰ, ਮੇਰੇ ਵੱਲੋਂ ਆਪਣੇ ਉਤਾਰ ਨੂੰ ਦੇਖ। ਹਾਲੇਲੂਇਆ, ਆਪਣੇ ਹੱਥਾਂ ਨੂੰ ਉਠਾਓ, ਪਰਮੇਸ਼ਵਰ ਮੈਨੂੰ ਧੀਰਜ ਆਤਮਾ ਦੇ, ਆਤਮਾ ਦੇ ਫਲਾਂ ਵਿੱਚੋਂ ਇੱਕ ਫਲ ਹੈ ਧੀਰਜ ਦਾ।
अज मैनू तीरस दे परमेश्वर, मैं परीक्षा दे विच खड़ा रहा अते लगातार पवित्रता विच चल सकां। को परमेश्वर मैनू पवित्र कर, लगातार पवित्रता दा आत्मा मैनू दे। अपने हाथों नूं उठाओ हुण। अगर तुसीं कोई भी अज तो पहला गलतियां मैं कीतियां आ, अपने पापां दी क्षमा करो। हर गल नूं याद करके किसे दिल दुखाया, किसे नूं माफ नहीं कीता, किसे नूं क्षमा नहीं कीता, कोई पाप किया, कोई नशा किया, कोई भी किसी भी तरह की अगर तक गलती हुई है, उन्होंने गलतियों याद करो। तुसी प्रभु के सामने कोई गलत बोल बोले, परमेश्वर के सामने अविश्वास दिखाया, हर गल दे लई तुसी प्रेयर करना शुरू करो। उठाओ अपने हाथों नूं। इस समय थोड़ा समय है प्रेयर करने का। अपनी अखा कोई भी अख खुली ना रहे, ये साडा इस समय प्रेयर करने का, प्रभु नाल गल करने का समय है। ये जो ताकि प्रेयर है, जिनी ताकि पावरफुल प्रेयर है, उन्नी जल्दी ताकि लाइफ में मेरे को हो रहा। परमेश्वर ताकि शब्दों को देख रहे हैं, किस शब्दों में तुम प्रेयर कर रहे हैं। कुछ चीज़ें छड़न का फैसला करो, कुछ चीज़ों करने का फैसला करो। प्रार्थना, बिनती, उपवास, कुछ पाप जो तुम कर रहे हैं, वो गलतियां ताकि अंदर से अविश्वास की धीरज नहीं सीगा, उन्होंने छड़न का फैसला करो। परसनल प्रेयर करो, जिन्हें ताकि शब्द स्ट्रोंग है प्रेयर के, साडे शब्द परमेश्वर के दिल को हिलाते हैं। इदा के शब्द बोलो कि परमेश्वर दिल साडे लिए हिले और थानू अज खाली ना जान देवे। प्रेयर करो, दो मिनट पूरा प्रेयर करो, किसी की भी अख खोली ना हो, दो तीन मिनट बिना अख खोले तो प्रेयर करो। एक बार समा दो कुछ अपने आप को, परमेश्वर को। मैं कोई हूँ प्रेयर नहीं करांगा, तीन चार मिनट जब तक मैं आमीन नहीं बोलता, अपनी अखा ना बोलना। और इदा की प्रेयर करोगे कभी ना की हो, पापा की क्षमा मंगो, रोवो, गुरलाओ, बाइबल च लिखे परमेश्वर के सामने दीन हो जाओ। नाम में प्रार्थना को मांगते हैं।
आमेन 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 आमेन। कांग्रेचुलेशन।